स्वागत। मैं हरजिंदर सिंह रंधावा, तुम देख रहे हो पंजाब टेलीविजन और मेरे नाल ने सीनियर जर्नलिस्ट मनप्रीत रंधावा। मनप्रीत जी वेलकम। ਧੰਨਵਾਦ ਰੰਧਾਵਾ ਜੀ। मनप्रीत जी, आसमान छूं ते आदर्शां दे रूबरू, कई बारी तुसीं आप मुहारे अकीदत अकीदत हो जाने हो। मैं जदों ही ये प्रोग्राम करन लग्या, मेरे जोड़े वक् हो गए। मैं उस तिलस्मी संसार जिहदे विच कुरबानियां दा एक सिलसिला है, सच्चे पातशाह श्री गुरु गोबिंद सिंह जी दे प्रकाश पुरब दे उत्ते लफ्ज़ां नाल अगे वधना तां संभव नहीं, पर उन्हां दृश्यां नूं, उस मौके समयां नूं इतिहास दे विचों दी जे कदे तुसीं तसव्वुर करो, क्यासण दी कोशिश करो, तां मैनूं लगदा है कि साडे ते कोई रहमत वक्खरी हुई है कि असीं इन्हां परंपरावां दे विचों आउंदे हां। साडी औकात, साडी होणी कुछ होर तरह दी है, इह नहीं देनी, लेकिन साडे आदर्श बहुत उच्चे है और उन्होंने उच्चे आदर्शों के सामने कई बार बहुत छोटा पन तंग भी करता है। आज उस बहुत महान गुरु नूं उहदे जन्मदिन के मौके पर, आगमन पुरब के मौके पर, कई बार कहा जाता जन्मदिन क्यों कहने हो, लेकिन संसारी जीव है ना। सो कई बार तो इंज लगता है कि तुसीं कदे 2 घड़ियां बह के उन्होंने राहों समझण का यतन तो करो, लेकिन होंदा नहीं। आपां तां छोटे जे कंडे चुभण ते तंग हुंदे आ, असीं तां छोटियां छोटियां लोड़ां लई मारा मारी करते फिरते हैं, लेकिन सचमुच असी वडभागे हाँ कि असी उस सिलसिले चो हाँ, तो उसकी गल कर रहे हैं तो अज के दिन च खड़े हैं। मैं सारियां गुरु महाराज के इस प्रकाश पुरब, आगमन पुरब की लख लख बधाई भेट करते हैं। गल शुरू करने की आग्या लेना है। मैं मनप्रीत जी, जे खबरों के प्रवाह च जाऊँ ना, तो अज की सब तो वड्डी खबर यही है कि राजेवाल आम आदमी पार्टी के केजरीवाल से बहुत ही वड्डे इल्जाम ला रहे, एडे वड्डे इल्जाम के मेरी समझों भी परे हो गया। आखिर टिकटां जिहड़ियां देण दा तरीका वा, वह तां खरीदो फरोख्त वाला है। वो कहिंदे मेरा चेहरा अगे वधाउंदे रहे लगातार, मैनूं पता भी नहीं सी, गल भी कोई नहीं सी, ते आखिर मैनूं मुख्यमंत्री दा उम्मीदवार पेश करके अपनियां रोटियां सेकदे रहे। होर बहुत कुछ आ, तब्दीली लई पैण वाली वोट दे विच कपत होना, आमणे सामणे होना, लड़ाई होना, ये वेखना ही दिलचस्प आ। इलैक्शन दे चोन जाबते दे पहले दिन दे विच ये सब कुछ वेखद्या मैनू ये जरूर ध्यान च आ रहा कि सरकार केदी आवे वड्डा मसला नहीं, लेकिन हुल्लड़बाजी नहीं होनी चाहिए। साडी सरकार जिहड़ी भी आवे वह संजीदा लोगों की होवे, पंजाबियों का महानतरा गया गुजरिया नहीं दसना चाहिए। ये बहुत वड्डा सवाल आ, लेकिन जेकर मैं अज दे दिन च खलो के पिछा झाती मारदा है तो मैनू बेअदबी मामले 8 साल पहला, 8 साल, ये 2015 की गल है, जी ये जी 2015 तो 6-7 साल के दरम्यान दे विच अज भी उत्थे ही खड़े नजर आते हैं। ये सरकार जिहड़ी कैप्टन अमरिंदर सिंह दे गुटका साहब नाल प्रॉमिस नाल अगे वधी सी, वह भी हुण चलेगी आ। वो 77 MLA घरां नूं चले गए मुड़ परतण लई, लेकिन अजे भी वह मसला उत्थे ही खड़ा। SIT दर SIT ते होर सारे लारे लप्पे उदां ही खड़े आ। अज मैनूं उन्हां लोकां दियां जिन्हां दियां आसां चुराए भज गईआं, जिन्हां नूं लगदा सी कि इन्ने ऐलान हो रहे कि साडा भी हो जाए, जिन्हां दियां आसां नूं बूर नहीं पिया, उन्हां नाल हमदर्दी भी है, लेकिन अज दे दिन दे विच जिवें तुसीं गल करदे सी कि तरीके बदल रहे आ। चोण जाबते दे विच जिस तरीके नाल कैंडीडेट्स ने कंपेन चलाउणी आ, किन्ना चंगा होवे। तुसीं मेरे नाल गैर रस्मी गल्लबात कहिंदे सी किन्ना चंगा होवे जे सानू विकसित देशां वांग टीवी डिबेट्स दे उत्ते साडे मुख्यमंत्रियां दे उम्मीदवार, साडे MLA कैंडीडेट, वो सारे दे सारे बेस्ट च नजर आउण। आ 40-40 लाख 28 लाख तो वधा के लिमिट करती आ, 40 दी लोड़ ही नहीं पैणी, ये अपनी अपनी फेसबुक ते आ जाण, असीं उत्थों इन्हां दी राय लै लिया करांगे। बड़े अहम दौर च दाखल हो गए हां, पर पंजाब नूं इक संजीदा सरकार चाहीदी आ। हुण सब तो पहला मैं आऊंगा राजेवाल ते केजरीवाल च छिड़े जुद्ध दी। पहला तो राजेवाल साहब से एक इल्जाम छोटा जिहा, जदों वो तुहाडे चेहरे ते सफर करते फिरते सी कि साडा मुख्यमंत्री तो उसी ना सख्ती नाल क्यों ना कीती, 2-3 दिन पहला तक भी ये गल क्यों तुरदी रही कि राजेवाल की गल तुरदी है। तुसी आप भी मान लिया कि मैं केजरीवाल नूं कहा सी, आ भी कहा सी, इहदा मतलब है मन च पहला तुहाडे भी यही सी जे गल बण जाए इकट्ठिआं ते बण जाए, जे नहीं बणी हुण जुत्ती एक दूजे के खिलाफ ला लैणी तो हाँ ये दिसदा है। की कहिंदे हो जी? ਦੇਖੋ ਰੰਧਾਵਾ ਜੀ, ਮੈਨੂੰ ਯਾਦ ਆਉਂਦੀਆਂ ਸਨ 2017 ਦੀਆਂ ਉਹ ਚੋਣਾਂ ਜਿਸ 'ਚ ਆਮ ਆਦਮੀ ਪਾਰਟੀ ਬਹੁਤ ਉੱਭਰ ਕੇ ਆਈ ਸੀ ਤੇ ਤਮਾਮ ਜਿਹੜੇ ਸਰਵੇ ਸੀ ਜ਼ਿਆਦਾਤਰ
ਉਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੀ ਗੱਲ ਕਰਦੇ ਸੀ। ਆਪਾਂ ਬਲਬੀਰ ਸਿੰਘ ਰਾਜੇਵਾਲ ਹੁਣਾਂ ਦੀ ਗੱਲ ਤੇ ਜ਼ਰੂਰ ਜਾਵਾਂਗੇ। ਉਸ ਵਕਤ ਵੀ ਆਮ ਆਦਮੀ ਪਾਰਟੀ ਤੇ ਬਹੁਤ ਸਾਰੇ ਇਲਜ਼ਾਮ ਲੱਗੇ ਸੀ, ਇਹਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਲੇਕਿਨ ਸਭ ਤੋਂ ਪਹਿਲਾਂ ਬਲਬੀਰ ਸਿੰਘ ਰਾਜੇਵਾਲ, ਜਿਨ੍ਹਾਂ ਨੂੰ ਲਗਭਗ ਇਹ ਤੈਅ ਹੋ ਗਿਆ ਸੀ ਕਿ ਜੇ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਹੋ ਜਾਂਦਾ ਤੇ ਉਹ ਉਹਨਾਂ ਦਾ ਚਿਹਰਾ ਹੋਣਗੇ ਮੁੱਖ ਮੰਤਰੀ ਦਾ, ਤੇ ਇਹ ਵੀ ਜਿਹੜੀਆਂ ਕੰਸੋਆਂ ਆ ਰਹੀਆਂ ਸੀ ਜਾਂ ਖਬਰਾਂ ਵਿੱਚੋਂ ਨਿਕਲ ਕੇ ਆ ਰਹੀਆਂ ਸੀ ਕਿ ਭਗਵੰਤ ਮਾਨ ਹੋਣਾ ਨੂੰ ਵੀ ਮਨਾ ਲਿਆ ਗਿਆ ਤੇ ਉਹ ਉਹਨਾਂ ਦੇ ਉਪ ਮੁੱਖ ਮੰਤਰੀ ਯਾਨੀ ਕਿ ਡਿਪਟੀ ਚੀਫ ਮਿਨਿਸਟਰ ਬਣਨ ਲਈ ਤਿਆਰ ਆ। ਇੱਥੋਂ ਤੱਕ ਸਾਨੂੰ ਪਤਾ ਲੱਗਾ ਸੀ, ਸਾਨੂੰ ਇਹ ਵੀ ਪਤਾ ਲੱਗਾ ਸੀ। ਮੈਂ ਇੱਥੇ ਇਹ ਜ਼ਰੂਰ ਦੱਸਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਆਈਟੀ ਸੈੱਲ ਆ ਉਹਨੂੰ ਬਹੁਤ ਮਾਰਤ ਆ, ਇੰਨੀ ਮਾਰਤ ਆ ਕਿ ਬੀਜੇਪੀ ਦਾ ਆਈਟੀ ਸੈੱਲ ਅੱਜ ਕੱਲ ਸਭ ਤੋਂ ਤੇਜ਼ ਤਰਾਰ ਮੰਨਿਆ ਜਾਂਦਾ ਤੇ ਉਹਦੀ ਪਹੁੰਚ ਬਹੁਤ ਦੂਰ ਤੱਕ ਆ। ਲੇਕਿਨ ਸਭ ਤੋਂ ਪਹਿਲਾਂ ਇਹ ਜਿਹੜਾ ਟ੍ਰੈਂਡ ਸ਼ੁਰੂ ਕੀਤਾ ਸੀ ਉਹ ਆਮ ਆਦਮੀ ਪਾਰਟੀ ਨੇ ਕੀਤਾ ਸੀ, ਔਰ ਆਮ ਆਦਮੀ ਪਾਰਟੀ ਨੇ ਸੋਸ਼ਲ ਮੀਡੀਆ ਦਾ ਬਹੁਤ ਬਾਖੂਬੀ ਇਸਤੇਮਾਲ ਕੀਤਾ ਤੇ ਉਹਨੂੰ ਆਪਣੇ ਹਿੱਤ ਦੇ ਵਿੱਚ, ਚੋਣਾਂ ਆਪਣੇ ਵੱਲ ਕਰਨ ਦੇ ਵਿੱਚ ਇਸ ਦਾ ਬਹੁਤ ਵੱਡਾ ਰੋਲ ਰਿਹਾ। ਹੁਣ ਜਦੋਂ ਇੱਕ ਇੰਟਰਵਿਊ ਦੇਖ ਰਹੇ ਸੀ ਆਪਾਂ, ਔਰ ਜਿਸ ਦੀ ਆਪਾਂ ਵੀ ਗੱਲ ਕੀਤੀ ਆ, ਬਲਬੀਰ ਸਿੰਘ ਰਾਜੇਵਾਲ ਉਹਨਾਂ ਨੇ ਬਹੁਤ ਜਿਹੜੇ ਆ ਉਹ ਸੰਗੀਨ ਦੋਸ਼ ਲਾਏ ਆ ਆਮ ਆਦਮੀ ਪਾਰਟੀ ਤੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਦੇਖੋ ਜੀ, ਜਿਹੜੀਆਂ ਆਮ ਆਦਮੀ ਪਾਰਟੀ ਆ ਉਹ ਪੈਸੇ ਲੈ ਕੇ ਟਿਕਟਾਂ ਵੰਡਦੀ ਆ, ਤੇ ਦੂਸਰਾ ਵੱਡਾ ਦੋਸ਼ ਉਹਨਾਂ ਨੇ ਇਹ ਲਾਇਆ ਕਿ ਇਹਨਾਂ ਦੇ ਵਿੱਚ ਕ੍ਰਿਮੀਨਲਸ ਜਿਹੜੇ ਆ ਉਹ ਮੁਜਰਮ ਜਿਹੜੇ ਆ ਉਹ ਬਹੁਤ ਆ ਗਏ ਆ। ਤੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਆਪਣੇ ਉਸੇ ਇੰਟਰਵਿਊ ਦੇ ਵਿੱਚ, ਇੱਕ ਪ੍ਰਾਈਵੇਟ ਅਦਾਰੇ ਨੂੰ ਉਹ ਇੰਟਰਵਿਊ ਦੇ ਰਹੇ ਸੀਗੇ, ਉਸ ਵਿੱਚ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੈਂ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਆਪਣੀ ਉਸ ਬੈਠਕ ਦੇ ਦੌਰਾਨ ਇਸ ਗੱਲ ਵੱਲ ਉਹਨਾਂ ਦਾ ਧਿਆਨ ਵੀ ਦਿਵਾਇਆ ਤੇ ਉਹਨਾਂ ਨੂੰ ਕਿਹਾ, ਤੇ ਕਹਿੰਦੇ ਉਹ ਮੰਨ ਗਏ ਕਿ ਕੋਈ ਗੱਲ ਨਹੀਂ ਅਸੀਂ ਇਹਨਾਂ ਨੂੰ ਬਾਹਰ ਕਰ ਦਾਂਗੇ। ਲੇਕਿਨ ਉਹ ਕਹਿੰਦੇ ਕੌਣ ਕਰਦਾ ਹੁੰਦਾ ਜਦੋਂ ਪੈਸੇ ਲੈ ਲੈ ਜਾਂਦੇ ਆ ਤੇ ਉਸ ਤੋਂ ਬਾਅਦ ਕੋਈ ਪੈਸੇ ਮੋੜਦਾ ਨਹੀਂ। ਇੱਕ ਸਵਾਲ ਹੋਰ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਰਾਜੇਵਾਲ ਸਾਹਿਬ ਇਹ ਦੱਸੋ ਕਿ ਤੁਹਾਡੇ ਕੋਲ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਤੇ ਉਹ ਕਹਿੰਦੇ ਮੇਰੇ ਕੋਲ ਸਾਰਾ ਕੁਝ ਆ, ਵਕਤ ਆਉਣ ਤੇ ਮੈਂ ਸਾਰਾ ਕੁਝ ਪੇਸ਼ ਕਰੂੰਗਾ। ਇਸ ਤੋਂ ਪਹਿਲਾਂ ਕਿ ਆਪਾਂ ਹੋਰ ਗੱਲਾਂ ਉਸ ਇੰਟਰਵਿਊ ਦੀਆਂ ਕਰੀਏ, ਰੰਧਾਵਾ ਸਾਹਿਬ ਇੱਕ ਚੀਜ਼ ਬਹੁਤ ਜ਼ਰੂਰੀ ਆ, ਕਿਉਂਕਿ ਮੈਂ ਜਿਹੜਾ ਜ਼ਿਕਰ ਕੀਤਾ ਸੀ ਸੰਨ 2017 ਦੀਆਂ ਇਲੈਕਸ਼ਨ ਦੇ ਦੌਰਾਨ, ਜੀ ਤੁਸੀਂ ਦੇਖੋ ਕਿ ਉਸ ਟਾਈਮ ਜਿਹੜੇ ਇਸ ਟਾਈਮ ਮੌਜੂਦਾ ਰਾਜ ਸਭਾ ਦੇ ਮੈਂਬਰ ਆ ਸੰਜੇ ਸਿੰਘ ਤੇ ਇੱਕ ਜੀ ਹੋਰ ਦੁਰਗੇਸ਼ ਪਾਠਕ, ਜੀ ਉਸ ਜਿਵੇਂ ਰਾਘਵ ਚੱਡਾ ਹੋਣੀ ਇੱਥੇ ਆ ਕੇ ਪਾਰਟੀ ਦੇ ਸਾਰੇ ਅਫੇਅਰ ਜਾਂ ਪਾਰਟੀ ਦੇ ਸਾਰੇ ਮਾਮਲੇ ਦੇਖਦੇ ਆ, ਉਹ ਇੱਥੇ ਮੌਜੂਦ ਸੀ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਖੜਾ ਕਰਨ ਦਾ ਕਾਫੀ ਉਹਨਾਂ ਨੇ ਜ਼ੋਰ ਲਗਾਇਆ, ਕਾਫੀ ਮਿਹਨਤ ਕੀਤੀ। ਲੇਕਿਨ ਨਾਲ ਦੀ ਨਾਲ ਉਸ ਦੌਰਾਨ ਕਈ ਤਰ੍ਹਾਂ ਦੇ ਇਲਜ਼ਾਮ ਉਸ ਵੇਲੇ ਵੀ ਲੱਗੇ ਸੀ ਤੇ ਅਰਵਿੰਦ ਕੇਜਰੀਵਾਲ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਇਹਨਾਂ ਸਾਰੇ ਇਲਜ਼ਾਮਾਂ ਦੀ, ਚਾਹੇ ਉਹ ਪੈਸੇ ਦੇ ਮਾਮਲੇ ਦੇ ਵਿੱਚ ਹੋਣ ਜਾਂ ਹੋਰ ਜੀ ਤਰ੍ਹਾਂ ਦੇ ਜਿਸ ਤਰ੍ਹਾਂ ਦੇ ਵੀ ਇਲਜ਼ਾਮ ਸੀ, ਅਸੀਂ ਉਹਨਾਂ ਦੀ ਤਹਿਕੀਕਾਤ ਕਰਾਵਾਂਗੇ। ਲੇਕਿਨ ਬਿਲਕੁਲ ਉਹ ਤਹਿਕੀਕਾਤ ਕਦੇ ਹੋਈ ਨਹੀਂ ਰੰਧਾਵਾ ਜੀ, ਔਰ ਇਸੇ ਕਰਕੇ ਜਦੋਂ ਕਹਿੰਦੇ ਸੀ ਕਿ ਸਾਨੂੰ 20 ਸੀਟਾਂ ਕਿਉਂ ਆਈਆਂ, ਅਸੀਂ ਇਹਦੀ ਇੰਟਰੋਸਪੈਕਸ਼ਨ ਕਰਾਂਗੇ, ਆਪਣੇ ਅੰਦਰ ਝਾਤੀ ਮਾਰਾਂਗੇ, ਉਹ ਇੰਟਰੋਸਪੈਕਸ਼ਨ ਵੀ ਨਹੀਂ ਕਦੇ ਹੋਈ। ਇੱਕ ਗੱਲ ਹੋਰ, ਮੈਂ ਇੱਕ ਇਨਸੀਡੈਂਟ ਦਾ ਤੁਹਾਨੂੰ ਜ਼ਿਕਰ ਕਰਨਾ ਚਾਹੁੰਦਾ ਜਿਹੜਾ ਬੀਤੇ ਸ਼ੁੱਕਰਵਾਰ 7 ਜਨਵਰੀ ਜਲੰਧਰ ਦੇ ਵਿੱਚ ਹੋਇਆ, ਜਿੱਥੇ ਰਾਘਵ ਚੱਡਾ ਪ੍ਰੈਸ ਕਾਨਫਰੰਸ ਐਡਰੈਸ ਕਰਨ ਗਏ ਸੀ। ਤੁਸੀਂ ਦੇਖੋ ਉੱਥੇ ਇੱਕ ਜਿਹੜੇ ਕਾਂਗਰਸ ਦੇ ਕਾਉਂਸਲਰ ਸੀ ਸਾਬਕਾ ਦਿਨੇਸ਼ ਢੱਲ, ਉਹਨਾਂ ਦੀ ਸ਼ਮੂਲੀਅਤ ਹੋਣੀ ਸੀ ਆਮ ਆਦਮੀ ਪਾਰਟੀ ਦੇ ਵਿੱਚ, ਤੇ ਦੋ ਹੋਰ ਵਿਅਕਤੀ ਸੀ ਉੱਥੇ, ਡਾਕਟਰ ਸ਼ਿਵਦਿਆਲ ਮਾਲੀ ਤੇ ਡਾਕਟਰ ਸੰਜੀਵ ਸ਼ਰਮਾ। ਇਹ ਜਲੰਧਰ ਸੈਂਟਰਲ ਤੇ ਜਲੰਧਰ ਵੈਸਟ ਤੋਂ ਇਹ ਦੋਨਾਂ ਦਾਅਵੇਦਾਰ ਸੀ ਸੀਟਾਂ ਦੇ। ਲੇਕਿਨ ਇਹਨਾਂ ਸੀਟਾਂ ਤੇ ਰਮਨ ਅਰੋੜਾ ਤੇ ਇੱਕ ਸ਼ੀਤਲ ਅਗਰਾਲ ਨੇ, ਇੱਕ ਭਾਜਪਾ ਚੋਂ ਆਏ ਆ ਤੇ ਇੱਕ ਜਿਸ ਤਰ੍ਹਾਂ ਕਾਂਗਰਸ ਚੋਂ ਆਏ, ਇਹਨਾਂ ਨੂੰ ਸੀਟਾਂ ਦੇ ਦਿੱਤੀਆਂ ਗਈਆਂ। ਲੇਕਿਨ ਜਿਹੜੀ ਮੈਂ ਗੱਲ ਦੱਸਣੀ ਚਾਹੁੰਦਾ, ਉਸ ਪ੍ਰੈਸ ਕਾਨਫਰੰਸ ਦੇ ਦੌਰਾਨ ਘੱਟੋ ਘੱਟ ਪੌਣਾ ਘੰਟਾ, 45 ਤੋਂ 50 ਮਿੰਟ ਦੇ ਦੌਰਾਨ ਆਪਸ ਦੇ ਵਿੱਚ ਇੰਨੀ ਲੜਾਈ ਹੋਈ। ਪਹਿਲਾਂ ਤਾਂ ਰਾਘਵ ਚੱਡਾ ਨੂੰ ਅੰਦਰ ਜਾਣ ਦਾ ਮੌਕਾ ਹੀ ਨਹੀਂ ਮਿਲਿਆ, ਉੱਥੇ ਜਲੰਧਰ ਦਾ ਇੱਕ ਪ੍ਰੈਸ ਕਲੱਬ ਆ ਉੱਥੇ ਇਹ ਪ੍ਰੈਸ ਕਾਨਫਰੰਸ ਹੋਣੀ ਸੀ। ਜੀ ਪਹਿਲਾਂ ਤਾਂ ਉਹ ਪਿਛਲੇ ਦਰਵਾਜੇ ਥਾਣੀ ਵੜੇ, ਫਿਰ ਉੱਥੇ ਬਹੁਤ ਝਗੜਾ ਹੋ ਗਿਆ, ਫਿਰ ਬਾਹਰ ਆਉਣਾ ਪਿਆ, ਫਿਰ ਚੱਕਰ ਲਾ ਕੇ ਫਿਰ ਆਉਣ ਦੀ ਕੋਸ਼ਿਸ਼ ਕੀਤੀ, ਫਿਰ ਉਹਨਾਂ ਤੇ ਇਹ ਵੀ ਇਲਜ਼ਾਮ ਲੱਗੇ ਕਿ ਉਹ ਆਪਣੇ ਦੇ ਨਾਲ ਕੁਝ ਮਸਲਮੈਨ ਲੈ ਕੇ ਆਏ ਆ। ਇਹ ਮੈਂ ਇਨਸੀਡੈਂਟ ਇਸ ਕਰਕੇ ਦੱਸ ਰਿਹਾ, ਉਸ ਝਗੜੇ ਦਾ ਵੀਡੀਓ ਜਿਹੜੇ ਆ ਉਹ ਬਹੁਤ ਵਾਇਰਲ ਹੋਏ, ਔਰ ਇੱਥੋਂ ਤੱਕ ਵੀ ਉੱਥੇ ਇਲਜ਼ਾਮ ਲੱਗੇ, ਨਾਅਰੇ ਲੱਗੇ ਕਿ ਰਾਘਵ ਚੱਡਾ ਚੋਰ ਹੈ ਜਾਂ ਬਹੁਤ ਕੁਝ ਉੱਥੇ ਕਿਹਾ ਗਿਆ। ਮੈਂ ਸਿਰਫ ਇਨਸੀਡੈਂਟ ਦਾ ਇਸ ਕਰਕੇ ਬਿਆਨ ਕਰ ਰਿਹਾ ਕਿ ਫਿਰ ਇੱਕ ਵਾਰੀ ਤੋਂ
ਟਿਕਟਾਂ ਦੀ ਵੰਡ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਬੜੀ ਸਾਫ ਸੁਥਰੀ ਛਵੀ ਦੇ ਨਾਲ ਇੱਕ ਬਹੁਤ ਵਧੀਆ ਇਮੇਜ ਨਾਲ ਆਈ ਸੀ, ਇਸ ਇਲੈਕਸ਼ਨ ਦੌਰਾਨ ਵੀ, ਇਸ ਚੋਣਾਂ ਦੌਰਾਨ ਵੀ ਉਹਨਾਂ ਤੇ ਫੇਰ ਇਲਜ਼ਾਮ ਲੱਗੇ ਆ। ਸੋ ਇਹ ਸਾਰੀ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਤੇ ਆ, ਅਰਵਿੰਦ ਕੇਜਰੀਵਾਲ ਹੁਣਾਂ ਨੂੰ ਅੱਗੇ ਆ ਕੇ ਇਹ ਸਾਰਾ ਕੁਝ ਕਲੀਅਰ ਕਰਨਾ ਚਾਹੀਦਾ। ਹੁਣ ਗੱਲ ਕਰਦੇ ਹਾਂ ਆਪਾਂ ਬਲਬੀਰ ਸਿੰਘ ਰਾਜੇਵਾਲ ਦੀ, ਉਹ ਆਪਾਂ ਜੀ ਕਿਉਂਕਿ ਲੰਬਾ ਇੰਟਰਵਿਊ ਆ, ਤੁਸੀਂ ਕੋਈ ਸਵਾਲ ਪੁੱਛੋਗੇ ਤਾਂ ਮੈਂ ਜ਼ਰੂਰ ਦੱਸੂਗਾ, ਲੇਕਿਨ ਇੱਕ ਗੱਲ ਜ਼ਰੂਰ ਆ, ਹੁਣ ਉਹਨਾਂ ਨੇ ਫੈਸਲਾ ਕਰ ਲਿਆ ਕਿ ਜਿਹੜਾ ਉਹਨਾਂ ਦਾ ਮੋਰਚਾ ਉਹ ਕੱਲਾ ਲੜੇਗਾ, ਕਿਸਾਨਾਂ ਦਾ ਜਿਹੜਾ ਉਹਨਾਂ ਨੇ ਮੋਰਚਾ ਬਣਾਇਆ ਹੈ ਉਹ ਕੱਲਾ ਇਲੈਕਸ਼ਨ ਲੜੇਗਾ। ਉਹਨਾਂ ਨੂੰ ਇੱਕ ਸਵਾਲ ਹੋਰ ਸੀ ਕਿ ਤੁਹਾਡੇ ਬਾਰੇ ਤਾਂ ਇਹ ਕਿਹਾ ਜਾਂਦਾ ਕਿ ਤੁਹਾਡੇ ਕੋਲ ਤਾਂ ਕੈਂਡੀਡੇਟ ਸੀ, ਹੈ ਨੀ? ਉਹ ਕਹਿੰਦੇ ਸਾਡੇ ਲਗਭਗ 60 ਕੈਂਡੀਡੇਟਸ ਆਲਰੇਡੀ ਤਿਆਰ ਆ, ਤੇ ਅਸੀਂ ਬਾਕੀ ਕੈਂਡੀਡੇਟਸ ਇੱਕ ਹਫਤੇ ਦੇ ਅੰਦਰ ਜਿਹੜੇ ਆ ਉਹ ਅਨਾਊਂਸ ਕਰ ਦਾਂਗੇ। ਰੰਧਾਵਾ ਜੀ, ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਮੇਰੀ ਹਜੇ ਕੱਲ ਪਰਸੋਂ ਹੀ ਰੁਲਦੁਲ ਸਿੰਘ ਮਾਨਸਾ ਜਿਹੜੇ ਇੱਕ ਉੱਘੇ ਨੇਤਾ ਨੇ ਕਿਸਾਨਾਂ ਦੇ, ਉਹਨਾਂ ਨਾਲ ਸਿੱਧੀ ਗੱਲ ਹੋਈ ਸੀ। ਮੈਂ ਉਹਨਾਂ ਤੋਂ ਵੀ ਇਹ ਸਾਰੀ ਗੱਲ ਪੁੱਛੀ ਸੀ ਜਦੋਂ ਪਹਿਲੀ ਵਾਰੀ ਸਾਨੂੰ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਦੀ ਕਿਸਾਨ ਇਸ ਮੋਰਚੇ ਦੇ ਨਾਲ, ਸਮਾਜ ਮੋਰਚੇ ਦੇ ਨਾਲ ਗੱਲਬਾਤ ਟੁੱਟ ਗਈ ਆ, ਤੇ ਉਹਨਾਂ ਨੇ ਬਲਕਿ ਮੈਨੂੰ ਕਨਫਰਮ ਕੀਤਾ ਸੀ, ਕਹਿੰਦੇ ਹਾਂਜੀ ਬਿਲਕੁਲ ਗੱਲ ਟੁੱਟ ਗਈ ਆ, ਕਿਉਂਕਿ ਕਈ ਗੱਲਾਂ ਸੀ ਜਿਹੜੀਆਂ ਉਹ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਮੰਨ ਨਹੀਂ ਸੀ ਰਹੀ। ਸੋ ਇਸ ਜੀ ਕਰਕੇ ਅਸੀਂ ਇਹ ਜਿਹੜਾ ਸੀਗਾ ਸਾਡਾ ਜੋ ਵੀ ਸਮਝੌਤਾ ਹੋਣਾ ਸੀ ਉਹ ਬਿਲਕੁਲ ਟੁੱਟ ਗਿਆ। ਇੱਕ ਗੱਲ ਬਲਬੀਰ ਸਿੰਘ ਰਾਜੇਵਾਲ ਹੋਣਾ ਨੇ ਹੋਰ ਕਹੀ, ਉਹ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਹੋਣਾ ਨੇ ਸਾਡਾ ਕਿਸੇ ਵਕਤ ਵੀ ਸਾਥ ਨਹੀਂ ਦਿੱਤਾ। ਇਹ ਗੱਲ ਮੈਨੂੰ ਬੜੀ ਹੈਰਾਨੀ ਹੋਈ, ਹਾਲਾਂਕਿ ਇੱਕ ਦੋ ਵਾਰੀ ਮੈਨੂੰ ਪਤਾ ਜਦੋਂ ਅਰਵਿੰਦ ਕੇਜਰੀਵਾਲ ਹੋਣੀ ਜਾ ਕੇ ਉੱਥੇ ਭੁੱਖ ਹੜਤਾਲ ਤੇ ਵੀ ਬੈਠੇ ਆ, ਜਾ ਕੇ ਜਿੱਥੇ ਸਿੰਘੂ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਮੋਰਚਾ ਲੱਗਾ ਸੀ, ਲੇਕਿਨ ਉਹ ਕਹਿੰਦੇ ਕਹਿੰਦੇ ਵੈਸੇ ਤਾਂ ਅਸੀਂ ਆਪਣਾ ਪਲੇਟਫਾਰਮ ਕਿਸੇ ਪੋਲੀਟੀਕਲ ਪਾਰਟੀ ਨੂੰ ਦਿੰਦੇ ਹੀ ਨਹੀਂ ਸੀ, ਪਰ ਬਾਕੀ ਪੋਲੀਟੀਕਲ ਪਾਰਟੀਜ਼ ਦੇ ਲੋਕ ਵਕਤ ਬੇਵਕਤ ਆ ਕੇ ਸਾਡਾ ਹਾਲ ਚਾਲ ਜ਼ਰੂਰ ਪੁੱਛਦੇ ਸੀ, ਪਰ ਅਰਵਿੰਦ ਕੇਜਰੀਵਾਲ ਨੇ ਕਦੇ ਵੀ ਆ ਕੇ ਸਾਡਾ ਹਾਲ ਚਾਲ ਨਹੀਂ ਪੁੱਛਿਆ, ਇਹ ਗੱਲ ਵੀ ਉਹਨਾਂ ਨੇ ਕਹੀ। ਸੋ ਮੈਨੂੰ ਲੱਗਦਾ ਜਿਹੜੀ ਤਲਖੀ ਆ ਆਪਸ ਦੇ ਵਿੱਚ ਉਹ ਬਹੁਤ ਅੱਗੇ ਚਲੀ ਗਈ ਆ, ਹੁਣ ਉਸ ਤੋਂ ਵਾਪਸ ਆਉਣਾ ਬਹੁਤ ਮੁਸ਼ਕਲ ਹੋਵੇਗਾ। ਜੀ ਰੰਧਾਵਾ ਜੀ, ਤਲਖੀ ਕਈ ਵਾਰੀ ਆਪਣਿਆਂ ਨਾਲ ਹੁੰਦੀ ਹੈ, ਬਗਾਨਿਆਂ ਨਾਲ ਘੱਟ ਹੀ ਹੁੰਦੀ। ਬਗਾਨਿਆਂ ਦੀ ਕੌਣ ਪਰਵਾਹ ਕਰਦਾ। ਮੈਨੂੰ ਲੱਗਦਾ ਕਿ ਰਾਜੇਵਾਲ ਸਾਹਿਬ ਦੇ ਸੱਜਰੇ ਦੁੱਖ ਛਲਕੇ ਨੇ, ਬੜਾ ਅਹਿਮ ਜਿਹਾ ਇਹ ਬਿਰਤਾਂਤ ਸੀ ਕਿ ਪੰਜਾਬ ਡਿੱਗਿਆ ਸੀ, ਟੁੱਟਿਆ ਹੋਇਆ ਸੀ, ਨਸ਼ੇ ਦੀ ਗ੍ਰਿਫਤ ਵਿੱਚ। ਕਈ ਗੱਲਾਂ, ਕਈ ਇਲਜ਼ਾਮ ਸੀ। ਜਦੋਂ ਸੰਯੁਕਤ ਕਿਸਾਨ ਮੋਰਚਾ ਆਉਂਦਾ, ਅੰਦੋਲਨ ਸ਼ੁਰੂ ਹੁੰਦਾ, ਪੰਜਾਬ ਉੱਠ ਖੜਦਾ ਹੈ, ਦਿੱਲੀ ਦੇ ਬਾਰਡਰਸ ਦੇ ਉੱਤੋਂ ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਬਣਦਾ, ਲੰਗਰ ਲੱਗ ਜਾਂਦੇ ਆ, ਇੱਕ ਨਵੀਂ ਚਰਚਾ ਛਿੜ ਜਾਂਦੀ ਹੈ ਤੇ ਲੋਕਾਂ 'ਚ ਜੋਸ਼ ਭਰ ਜਾਂਦਾ। ਟੁੱਟੇ ਭੱਜੇ ਲੋਕ ਮੌਸਮਾਂ ਦੀ ਪਰਵਾਹ ਕੀਤੇ ਬਿਨਾਂ ਖਲੋ ਜਾਂਦੇ ਆ, ਲੱਕ ਬੰਨ ਕੇ ਲੜਨ ਦਾ ਜਜ਼ਬਾ ਦਿਖਾਉਂਦੇ ਆ। ਇਤਿਹਾਸ ਆਪਣੇ ਆਪ ਨੂੰ ਮੁੜ ਦੁਹਰਾਉਂਦਾ ਹੈ ਤੇ ਉਹ ਜਿਹੜੀ ਜਿੱਤ ਆ ਉਹ ਉਸ ਦੌਰ ਦੇ ਵਿੱਚ ਜਾ ਕੇ ਹੁੰਦੀ ਹੈ ਜਦੋਂ ਉੱਥੇ ਬਹੁਤਾ ਰਸ਼ ਨਹੀਂ ਸੀਗਾ। ਇਹ ਇੱਕ ਵਾਰੀ ਪੰਜਾਬ ਦਾ ਬਦਲਿਆ ਸਰੂਪ ਦੇਖਿਆ ਤੇ ਉੱਥੋਂ ਹੀ ਲੋਕਾਂ ਨੂੰ ਆਸ ਬਣੀ ਸੀ ਕਿ ਜੇ ਇਹ ਕਰ ਸਕਦੇ ਆ। ਹਾਲਾਂਕਿ ਇਸ ਗੱਲ 'ਚ ਕੋਈ ਦੋ ਰਾਵੇ ਨਹੀਂ ਰਾਏ ਨਹੀਂ ਸੀ ਕਿ ਜਦੋਂ ਵੇਗ ਆਉਂਦੇ ਆ, ਜਦੋਂ ਭਾਵਨਾਵਾਂ ਦੇ ਹੜ ਆਉਂਦੇ ਆ, ਜੇ ਉਹਨਾਂ ਨੂੰ ਕੁਝ ਐਨਾਲਾਈਜ਼ ਕਰਜੇ ਤਾਂ ਉਹਦੇ ਰਿਜ਼ਲਟ ਆ ਜਾਂਦੇ, ਅਦਰਵਾਈਜ਼ ਆਪ ਹੋਦਰਾਪਣ, ਆਪ ਮੁਹਾਰਾਪਣ ਆ ਜਾਂਦਾ ਹੈ। ਇਹ ਕਿਸਾਨ ਮੋਰਚੇ ਨੇ ਇਸ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਿਆ ਕਿ ਉਹ ਪ੍ਰਾਪਤੀ ਕਰਕੇ ਮੁੜੇ ਨੇ, ਲੋਕਾਂ ਦੀ ਜਿਹੜੀ ਇੱਕ ਸਨਮਾਨ ਤੇ ਇੱਜ਼ਤ ਦੀ ਭਾਵਨਾ ਬਰਕਰਾਰ ਆ। ਹੁਣ ਦੇਖਣ ਵਾਲੀ ਗੱਲ ਆ ਕਿ ਤੁਸੀਂ ਕਾਫੀ ਦੇਰ ਤੱਕ ਉਹਨਾਂ ਨਾਲ ਗੱਲਬਾਤ ਚਲਾ ਕੇ, ਜਦੋਂ ਗੱਲਬਾਤ ਨਹੀਂ ਸਿਰੇ ਚੜੀ ਤੇ ਉਸ ਤੋਂ ਬਾਅਦ ਤੁਸੀਂ ਇਹ ਗੱਲਾਂ ਕਰ ਰਹੇ ਹੋ। ਲੋਕ ਸਵਾਲ ਪੁੱਛਣਗੇ, ਜੇ ਤੁਸੀਂ ਬਦਲਾਅ ਲਈ ਲੜਨਾ ਸੀ, ਤੁਹਾਨੂੰ ਇਹ ਪਤਾ ਹੀ ਸੀਗਾ ਇਹ ਮਾੜੇ ਆ, ਤੇ ਇਹਨਾਂ ਨਾਲ ਗੱਲਬਾਤ ਚਲਾਈ ਕਿਉਂ ਰਹੇ ਸੀ? ਰਾਜੇਵਾਲ ਸਾਹਿਬ ਨੂੰ ਇਹ ਪਤਾ ਤਾਂ ਮੋਰਚੇ ਵੇਲੇ ਦਾ ਹੀ ਆ ਕਿ ਬਾਕੀਆਂ ਨੇ ਹਾਲ ਪੁੱਛਿਆ, ਕੇਜਰੀਵਾਲ ਨੇ ਕਦੇ ਪੁੱਛਿਆ ਹੀ ਨਹੀਂ, ਤੇ ਫਿਰ ਉਹਦੇ ਨਾਲ ਗੱਲਬਾਤ ਕਿਉਂ, ਮੀਟਿੰਗਾਂ ਕਿਉਂ, ਗੱਲਾਂ ਕਿਉਂ, ਤੁਸੀਂ ਡਿਨਾਈ ਕਿਉਂ ਨਹੀਂ ਕਰਦੇ ਰਹੇ? ਇਹ ਸਵਾਲ ਤਾਂ ਉੱਠਣਗੇ। ਲੇਕਿਨ ਅੱਜ ਦੇ ਦਿਨ ਦੇ ਵਿੱਚ ਜਿਹੜੀ ਸਥਾਪਤੀ ਦੇ ਖਿਲਾਫ ਭੁਗਤਣ ਵਾਲੀ ਵੋਟ ਆ, ਜਿਹਦੇ ਤੇ ਸਾਰੀ ਜਿਹਦੀ ਟੇਕ ਕੇਜਰੀਵਾਲ ਦੀ ਆ, ਜਿੱਥੇ ਸਾਰੇ ਲੋਕਾਂ ਨੂੰ ਇੰਜ ਲੱਗਦਾ ਕਿ ਮਾਲਵਾ ਤਾਂ ਉਲਟ ਕੇ ਪੈ ਸਕਦਾ, ਸਾਰੇ ਚੋਣ ਸਰਵੇਖਣ ਤੇ ਸਾਰੀਆਂ ਚੀਜ਼ਾਂ ਉੱਥੋਂ ਹੀ ਆ ਰਹੀਆਂ ਨਾ ਕਿ ਕੇਜਰੀਵਾਲ ਨੂੰ ਵੋਟ ਕਿੱਥੋਂ ਪੈਂਦੀ ਆ, ਅਕਾਲੀਆਂ ਦੇ ਖਿਲਾਫ, ਕਾਂਗਰਸ ਦੇ ਖਿਲਾਫ, ਇਹੀ ਲੋਕ ਕਹੀ ਜਾਂਦੇ ਆ ਨਾ ਜੀ, ਬੀਜੇਪੀ ਦੇ ਖਿਲਾਫ, ਸਾਰਿਆਂ ਦੇ ਖਿਲਾਫ ਵੋਟ ਕਿਹਨੂੰ ਪੈਣੀ ਆ? ਅਖੇ ਬਦਲਾਅ ਨੂੰ ਪੈਣੀ ਆ। ਹੁਣ ਬਦਲਾਅ ਨਾਲੋਂ ਵੀ ਵੱਡਾ ਬਦਲਾਅ ਜੇ ਸਾਹਮਣੇ ਆ ਗਿਆ, ਹੁਣ ਜਿਹੜੇ ਬਦਲਾਅ ਨੇ ਰਾਜੇਵਾਲ ਸਾਹਿਬ ਦੀ ਇਸ ਪੂਰੀ ਟੀਮ ਨੇ, ਜਿਹਨੇ ਲੋਕਾਂ ਨੂੰ ਇੱਕ ਇੱਕ ਜਿੱਤ ਲੈ ਕੇ ਦਿੱਤੀ ਕਿਸਾਨੀ ਮਾਮਲਿਆਂ ਦੇ ਵਿੱਚ, ਉਹ ਜੇ ਕੇਜਰੀਵਾਲ ਵਰਗੇ ਬਦਲਾਅ ਨੂੰ ਵੀ ਰੱਦ ਕਰ ਰਹੇ ਆ, ਤਾਂ ਮੈਨੂੰ ਇਹ ਦੱਸੋ ਕਿ ਬਦਲਾਅ ਲਈ ਭੁਗਤਣ ਵਾਲੀ ਵੋਟ ਕਿੱਥੇ ਜਾਊਗੀ? ਇਹ ਦੋ ਹਿੱਸਿਆਂ 'ਚ ਵੰਡ ਜਾਊਗੀ? ਇਹ ਦੋਨਾਂ ਦੇ ਕਹੇ ਜਾਣ ਵਾਲੇ ਤੱਥ ਉਹਨਾਂ ਦੇ ਉੱਤੇ ਕਨਫਿਊਜ਼ ਹੋਊਗੀ? ਹੁਣ ਇਹ ਸਭ ਤੋਂ ਵੱਡਾ ਸਵਾਲ ਆ ਕਿ ਜਿਹੜਾ ਇਹ ਇਲੈਕਸ਼ਨ ਪ੍ਰੋਸੈਸ ਆ, ਜਿਹਦਾ ਜਿਹੜਾ ਸਿਰਫ ਇੱਕ ਮਹੀਨੇ ਦਾ ਹੀ ਹੈ, 14 ਤਰੀਕ ਕੋਈ ਦੂਰ ਨਹੀਂ ਗੀ, ਅੱਜ ਅਸੀਂ 10 ਤਰੀਕ ਦੇ ਵਿੱਚ ਖੜਨ ਵਾਲੇ ਹੋ ਗਏ ਹਾਂ, ਅੱਜ 9 ਤਰੀਕ ਹੈ। ਮੈਨੂੰ ਸਿਰਫ ਇੰਨਾ ਕੁ ਸਮਝਾ ਦਿਓ ਕਿ ਇੱਕ ਮਹੀਨੇ ਦੇ ਵਿੱਚ ਹੁਣ ਕਿੰਨੇ ਕੁ ਨੈਰੇਟਿਵ ਬਦਲਣਗੇ,
ਹੁਣ ਕਿੰਨੀ ਕੁ ਸੋਚ ਬਦਲੂਗੀ, ਹੁਣ ਕਿੰਨੇ ਕੁ ਵੇਗ ਵਹਿਣਗੇ ਤੁਹਾਨੂੰ ਲੱਗਦਾ ਹੈ, ਜਾਂ ਹੁਣ ਇਹ ਸਹਿਜੇ ਚੱਲਣ ਵਾਲਾ ਵਰਤਾਰਾ ਲੋਕ ਮਨ ਬਣਾ ਚੁੱਕੇ ਹੋਣਗੇ, ਤੁਹਾਨੂੰ ਲੱਗਦਾ ਕਿ ਇਸ ਵਾਰੀ ਕੈਂਡੀਡੇਟਸ ਨੂੰ ਵੀ ਧਿਆਨ ਚ ਰੱਖਿਆ ਜਾ ਸਕਦਾ ਹੈ? ਇਸ ਵਾਰੀ ਜਿੱਥੇ ਇੰਨਾ ਰੋਲ ਘਚੋਲਾ ਹੈ, ਉੱਥੇ ਕੋਈ ਥੋੜਾ ਜਿਹਾ ਬਿਹਤਰ ਜਾਂ ਬਿਹਤਰ ਮੈਨੇਜ ਕਰਨ ਵਾਲਾ ਬੰਦਾ ਜ਼ਿਆਦਾ ਫਾਇਦੇ ਚ ਰਹੂਗਾ? ਬਹੁਤ ਦਿਸ਼ਾ ਚ ਵੰਡੀ ਜਾਣ ਵਾਲੀ ਵੋਟ ਜਿਹੜਾ ਵਧੀਆ ਮੈਨੇਜ ਕਰ ਗਿਆ ਉਹਨੂੰ ਫਾਇਦਾ ਦੇਊਗੀ, ਲੇਕਿਨ ਸਵਾਲ ਤਾਂ ਇਹ ਕਿ ਸਰਕਾਰ ਸੰਜੀਦਾ ਬਣਨੀ ਚਾਹੀਦੀ, ਇਹ ਵੱਡਾ ਸਵਾਲ ਆ, ਕੀ ਕਹਿੰਦੇ? ਰੰਧਾਵਾ ਜੀ, ਮੈਨੂੰ ਲੱਗਦਾ ਕਿ ਸਾਡੀ ਜਿਹੜੀ ਡੈਮੋਕ੍ਰੇਸੀ ਆ, ਸਾਡਾ ਲੋਕਤੰਤਰ ਆ, ਜਮਹੂਰੀਅਤ ਆ, ਉਹ ਦਿਨੋ ਦਿਨ ਸਮੇਂ ਦੇ ਨਾਲ ਮੈਚੋਰ ਹੋ ਰਹੀ ਆ। ਕਿਸੇ ਵਕਤ ਅਸੀਂ ਆਪਣੇ ਲੋਕਾਂ ਪਿੱਛੇ, ਪਾਰਟੀਆਂ ਦੇ ਲੀਡਰਸ ਪਿੱਛੇ ਲੱਗ ਕੇ, ਉਹਨਾਂ ਦੀਆਂ ਸਿਰਫ ਸਪੀਚਾਂ ਸੁਣ ਕੇ ਜਾਂ ਉਹਨਾਂ ਦਾ ਵਾਅਦਿਆਂ ਨੂੰ ਜਾਣ ਕੇ ਅਸੀਂ ਵੋਟ ਪਾ ਦਿੰਦੇ ਸੀ। ਮੈਨੂੰ ਲੱਗਦਾ ਅੱਜ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਹੋਣਗੇ ਜਿਹੜੇ ਆਪਣੇ ਪਰਿਵਾਰਾਂ ਦੇ ਕਹਿਣੇ ਵੀ ਨਹੀਂ ਲੱਗਦੇ। ਕਈ ਵਾਰੀ ਏਦਾਂ ਹੁੰਦਾ ਕਿ ਕੁਝ ਪਰਿਵਾਰ ਦੇ ਮੈਂਬਰ ਕਿਤੇ ਵੋਟ ਪਾ ਰਹੇ ਹੁੰਦੇ, ਕੋਈ ਕਿਤੇ ਪਾ ਰਿਹਾ ਹੁੰਦਾ। ਇਹ ਗੱਲ ਜੀ ਬਿਲਕੁਲ ਆ। ਇੱਥੋਂ ਇਹ ਪਤਾ ਲੱਗਦਾ ਕਿ ਸਾਡੇ ਅੰਦਰ ਜਿਹੜੀ ਅਵੇਅਰਨੈਸ ਆ, ਜਾਗਰੂਕਤਾ, ਉਹ ਲਗਾਤਾਰ ਆ ਰਹੀ ਆ। ਔਰ ਇਸ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਤੁਸੀਂ ਗੱਲ ਕਹੀ ਆ ਉਹ ਮੈਨੂੰ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਆ ਕਿ ਲੋਕੀ ਕੈਂਡੀਡੇਟਸ ਦੇਖਣਗੇ। ਤੁਸੀਂ ਦੇਖੋ ਬਹੁਤ ਸਾਰੇ ਕੈਂਡੀਡੇਟਸ, ਜੇ ਤੁਸੀਂ ਪਿਛਲੇ ਦਿਨਾਂ ਦੇ ਦੌਰਾਨ ਦੇਖੋ, ਜਿਨ੍ਹਾਂ ਦਾ ਗ੍ਰਾਫ ਬਹੁਤ ਉੱਚੇ ਸੀ ਉਹ ਥੱਲੇ ਆਈ ਜਾ ਰਿਹਾ, ਜਿਨ੍ਹਾਂ ਦਾ ਥੱਲੇ ਸੀ ਉਹ ਉੱਪਰ ਜਾਈ ਜਾ ਰਿਹਾ। ਇਹ ਆਪਾਂ ਨੂੰ ਪਤਾ ਲਗਾਤਾਰ ਉਤਾਰ ਚੜਾ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਹੋਊਗਾ। ਤੁਸੀਂ ਮਾਲਵੇ ਦੀ ਗੱਲ ਕੀਤੀ ਆ, ਦੇਖੋ ਮਾਲਵੇ ਦੇ ਵਿੱਚ 69 ਸੀਟਾਂ। ਅਕਸਰ ਕਿਹਾ ਜਾਂਦਾ ਕਿ ਜਿਹੜੇ ਜਿਹੜੀ ਵੀ ਪਾਰਟੀ ਆ, ਜੇ ਮਾਲਵੇ ਦੇ ਵਿੱਚੋਂ ਵੱਧ ਸੀਟਾਂ ਲੈ ਜੇ ਤੇ ਉਹਨੂੰ ਸਰਕਾਰ ਬਣਾਉਣ ਤੋਂ ਕੋਈ ਰੋਕ ਨਹੀਂ ਸਕਦਾ। ਕਾਂਗਰਸ ਨੇ ਪਿਛਲੀ ਵਾਰੀ ਉੱਥੋਂ 40 ਸੀਟਾਂ ਦਿੱਤੀਆਂ, ਤੇ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੋ ਤਾਂ ਉਹਨਾਂ ਨੂੰ 18 ਸੀਟਾਂ ਮਾਲਵੇ ਵਿੱਚੋਂ ਹੀ ਆਈਆਂ ਸੀ। ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਬੁਰਾ ਹਾਲ ਹੋਇਆ ਚੋਣ ਦੇ ਮੱਦੇਨਜ਼ਰ, ਤੇ ਉਹਨਾਂ ਨੂੰ ਸਿਰਫ 8 ਸੀਟਾਂ ਮਾਲਵੇ ਤੋਂ ਆਈਆਂ ਸੀ, ਜਿੱਥੇ ਉਹਨਾਂ ਦਾ ਕਾਫੀ ਗੜ ਮੰਨਿਆ ਜਾਂਦਾ, ਜਿੱਥੋਂ ਪ੍ਰਕਾਸ਼ ਸਿੰਘ ਬਾਦਲ ਵੀ ਆਉਂਦੇ ਆ ਤੇ ਸਾਰੇ ਚੋਣ ਲੜਦੇ ਆ। ਸੋ ਜੀ ਮੇਰਾ ਕਹਿਣ ਦਾ ਮਤਲਬ ਆ ਕਿ ਇਹ ਇੱਕ ਬਹੁਤ ਅਹਿਮ ਜਿਹੜਾ ਹੈ ਉਹ ਮਾਲਵਾ ਰੀਜਨ ਤੋਂ ਸੀਟਾਂ ਆਉਂਦੀਆਂ ਇਲਾਕਾ ਹੈ। ਜਿੱਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਣ ਕੀ ਲੋਕ ਇਹ ਸੋਚ ਕੇ ਵੋਟ ਪਾਉਣਗੇ, ਦੇਖੋ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਲਬੀਰ ਸਿੰਘ ਰਾਜੇਵਾਲ ਪਿਛਲੇ ਦਿਨਾਂ ਦੇ ਦੌਰਾਨ ਜੋ ਇੱਕ ਹਫਤੇ ਤੋਂ ਘਟਨਾ ਕ੍ਰਮ ਹੋਇਆ, ਮੈਂ ਕੱਲ ਉਹਨਾਂ ਦਾ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਗੱਲ ਸੁਣ ਰਿਹਾ ਸੀ, ਖਾਸ ਤੌਰ ਤੇ ਜਦੋਂ ਉਹਨਾਂ ਤੋਂ ਟਿੱਪਣੀ ਮੰਗੀ ਗਈ ਕਿ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਫੇਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਭਾਰੀ ਕਹਿੰਦੇ ਆ ਜੀ, ਗਲਤੀ ਹੋਈ ਆ ਜਾਂ ਚੁੱਕ ਹੋਈ ਆ ਜਾਂ ਤੁਸੀਂ ਇਹ ਕਹਿ ਲਓ ਕਿ ਲੈਪਸ ਹੋਇਆ ਸਿਕਿਉਰਿਟੀ ਦੇ ਵਿੱਚ, ਤੇ ਉਹਨਾਂ ਦੀ ਟਿੱਪਣੀ ਬਿਲਕੁਲ ਡਿਫਰੈਂਟ ਸੀ। ਉਹ ਕਹਿੰਦੇ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਉਹਨਾਂ ਨੇ ਨਰਿੰਦਰ ਮੋਦੀ ਹੋਣਾ ਤੇ ਬਹੁਤ ਜਿਹੜਾ ਹੈ ਉਹ ਸਿੱਧਾ ਹਮਲਾ ਕੀਤਾ। ਉਹ ਕਹਿੰਦੇ ਜੀ ਉਹ ਜੁਮਲੇਬਾਜ਼ ਆ, ਉਹ ਜੁਮਲੇ ਕਰਦੇ ਆ, ਇਹ ਸਾਰਿਆਂ ਨੂੰ ਪਤਾ ਕਿ ਰੈਲੀ ਚ ਇਕੱਠ ਨਹੀਂ ਹੋਇਆ ਤੇ ਹੁਣ ਉਹ ਇਸ ਨੈਰੇਟਿਵ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ, ਪਰ ਲੋਕਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਨੈਰੇਟਿਵ ਬਦਲ ਨਹੀਂ ਦੇਣਾ। ਦੇਖੋ ਕਿਤੇ ਨਾ ਕਿਤੇ ਆ ਕੇ ਜੋ ਉਹਨਾਂ ਦਾ ਨੈਰੇਟਿਵ ਆ ਉਹ ਬਿਲਕੁਲ ਆਮ ਆਦਮੀ ਪਾਰਟੀ ਤੋਂ ਵੱਖਰਾ ਹੋ ਗਿਆ। ਆਪਾਂ ਪਿਛਲੇ ਦਿਨਾਂ 'ਚ ਵੀ ਗੱਲ ਕੀਤੀ ਸੀ, ਦੇਖੋ ਦੋ ਕਾਰਨਾਂ ਕਰਕੇ ਆਮ ਆਦਮੀ ਪਾਰਟੀ ਨੇ ਪਿਛਲੇ ਕੁਝ ਸਮੇਂ ਦੇ ਵਿੱਚ ਮਾਰ ਖਾਧੀ ਹੈ। ਇੱਕ ਤਾਂ ਹੁਣੇ ਰੀਸੈਂਟਲੀ ਇਹ ਨਰਿੰਦਰ ਮੋਦੀ ਹੋਣਾ ਦੇ ਇਸ਼ੂ ਤੇ ਜਿਸ ਤਰ੍ਹਾਂ ਦਾ ਨੈਰੇਟਿਵ ਜਾਂ ਜਿਸ ਤਰ੍ਹਾਂ ਦਾ ਸਟੈਂਡ ਆਮ ਆਦਮੀ ਪਾਰਟੀ ਨੇ ਲਿਆ, ਉਹ ਪੰਜਾਬ ਦੇ ਆਮ ਲੋਕਾਂ ਤੋਂ, ਜਿਹੜੀ ਆਮ ਰਾਏ ਸੀ ਉਸ ਤੋਂ ਸ਼ਾਇਦ ਬਹੁਤ ਵੱਖਰਾ ਸੀ। ਸ਼੍ਰੋਮਣੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਪਿੱਛੇ ਰਹਿ ਗਿਆ, ਇੱਕ ਤਾਂ ਇਹ ਗੱਲ। ਦੂਸਰਾ ਉਹਨਾਂ ਦਾ ਬਲਬੀਰ ਸਿੰਘ ਰਾਜੇਵਾਲ ਹੋਣਾ ਦੇ ਨਾਲ ਜਾਂ ਕਿਸਾਨਾਂ ਦੇ ਨਾਲ ਉਸ ਮੋਰਚੇ ਦੇ ਨਾਲ ਆਪਸ ਦੇ ਵਿੱਚ ਗੱਠਜੋੜ ਨਾ ਹੋਣਾ, ਇਸ ਗੱਲ ਦਾ ਵੀ ਜਿਹੜਾ ਨੁਕਸਾਨ ਆ ਉਹ ਕਿਤੇ ਨਾ ਕਿਤੇ ਆਮ ਆਦਮੀ ਨੂੰ ਜ਼ਰੂਰ ਹੋਏਗਾ। ਤੇ ਜਿਹੜੀ ਤੀਸਰੀ ਗੱਲ ਆ, ਚਰਨਜੀਤ ਸਿੰਘ ਚੰਨੀ ਹੋਣਾ ਦਾ ਪਿਛਲੇ ਦਿਨ ਮੈਂ ਬਹੁਤ ਸਾਰੇ ਰੰਧਾਵਾ ਜੀ ਗੱਲ ਤੁਹਾਨੂੰ ਮੈਂ ਸਪਸ਼ਟ ਕਰਨਾ ਚਾਹੁੰਦਾ, ਕਈ ਵਾਰੀ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਅਸੀਂ ਕਿਸੇ ਦੀ ਤਾਰੀਫ ਕਰ ਰਹੇ ਹਾਂ ਜਾਂ ਆਲੋਚਨਾ ਕਰਦੇ ਹਾਂ ਤੇ ਸ਼ਾਇਦ ਅਸੀਂ ਉਹਨਾਂ ਦੇ ਹੱਕ ਜਾਂ ਖਿਲਾਫ ਹੋਵਾਂਗੇ। ਦਰਅਸਲ ਜੋ ਗਤੀਵਿਧੀਆਂ ਹੁੰਦੀਆਂ ਅਸੀਂ ਉਹਨਾਂ ਦਾ ਹੀ ਐਨਾਲਿਸਿਸ ਕਰਦੇ ਹਾਂ, ਉਹਨਾਂ ਦਾ ਹੀ ਵਿਸ਼ਲੇਸ਼ਣ ਕਰਦੇ ਹਾਂ। ਅੱਜ ਕੋਈ ਉੱਪਰ ਆ ਕੱਲ ਨੂੰ ਥੱਲੇ ਵੀ ਹੋ ਸਕਦਾ, ਤੇ ਅੱਜ ਕੋਈ ਥੱਲੇ ਆ ਕੱਲ ਨੂੰ ਉੱਪਰ ਵੀ ਜਾ ਸਕਦਾ, ਕਿਉਂਕਿ ਜਿਸ ਤਰ੍ਹਾਂ ਜਿਹੜਾ ਇਹ ਬੈਰੋਮੀਟਰ ਆ ਜਿਸ ਨੂੰ ਅਸੀਂ ਕਹਿੰਦੇ ਹਾਂ ਉਹ ਉੱਤੇ ਨੀਚੇ ਹੁੰਦਾ ਰਹੇਗਾ ਔਰ ਇਲੈਕਸ਼ਨਾਂ ਦੌਰਾਨ ਵੀ ਹੁੰਦਾ ਰਹੇਗਾ। ਸੋ ਬਹੁਤ ਸਾਰੇ ਚੈਨਲ ਮੈਂ ਦੇਖਿਆ ਉਹ ਚਰਨਜੀਤ ਸਿੰਘ ਚੰਨੀ ਦੀ ਇਸ ਗੱਲ ਨੂੰ ਕਿ ਜਿਸ ਹਿਸਾਬ ਦੇ ਨਾਲ ਉਹ ਨਵੇਂ ਮੁੱਖ ਮੰਤਰੀ ਸੀ, ਸਿਰਫ 3-4 ਮਹੀਨਿਆਂ ਦੇ ਦੌਰਾਨ ਹੀ ਉਹਨਾਂ ਨੇ ਕਿਹਾ ਕਿ 111 ਦਿਨ ਮੈਂ ਮੁੱਖ ਮੰਤਰੀ ਰਿਹਾ, ਇਸ ਦੌਰਾਨ ਐਡਾ ਵੱਡਾ ਕ੍ਰਾਈਸਿਸ ਆ ਜਾਣਾ ਔਰ ਉਹਨੂੰ ਬਾਖੂਬੀ ਨਿਭਾ ਲੈਣਾ, ਉਹਦੇ ਵਿੱਚੋਂ ਨਿਕਲ ਜਾਣਾ ਤੇ ਆਪਣੀ ਰਾਏ ਵੀ ਰੱਖ ਦੇਣੀ ਤੇ ਇੱਕ ਨੈਰੇਟਿਵ, ਕਾਊਂਟਰ ਨੈਰੇਟਿਵ ਉਹਨਾਂ ਦਾ ਦੇ ਦੇਣਾ, ਇਹ ਬਹੁਤ ਸਾਰੇ ਜਿਹੜੇ ਤੁਸੀਂ ਨੈਸ਼ਨਲ ਟੀਵੀ ਤੇ ਦੇਖ ਲਓ, ਕਈ ਯੂਟਿਊਬ ਚੈਨਲ ਤੇ ਦੇਖ ਲਓ, ਵੈਬ ਪੇਜਿਸ ਤੇ ਦੇਖ ਲਓ, ਇਸ ਗੱਲ ਦੀ ਤਾਰੀਫ ਹੋਈ ਹੈ। ਤੇ ਹੁਣ ਮੈਂ ਵਾਪਸ ਆਉਣਾ ਕਿ ਇਸ ਗੱਲ ਦਾ ਨੁਕਸਾਨ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਜ਼ਰੂਰ ਹੋਏਗਾ।
ਸੋ ਇਹ ਜਿਹੜੀਆਂ ਤਿੰਨ ਗੱਲਾਂ ਜਦੋਂ ਆਉਂਦੀਆਂ ਤੇ ਬਲਬੀਰ ਸਿੰਘ ਰਾਜੇਵਾਲ ਉਹਨਾਂ ਨੂੰ ਵੀ ਲੱਗਾ ਸੀ, ਮੈਨੂੰ ਇਹ ਲੱਗਦਾ ਗੱਲ ਕਿ ਕਈ ਗੱਲਾਂ, ਕਿਉਂਕਿ ਬਲਬੀਰ ਸਿੰਘ ਰਾਜੇਵਾਲ ਉਹਨਾਂ ਦਾ ਇਹ ਕਹਿਣਾ ਕਿ ਦੇਖੋ ਜੀ ਇਹ ਕੱਲਾ ਜਿਹੜਾ ਸਾਡੀ ਹੈ ਜਿਹੜੀ ਪੋਪੂਲਰਿਟੀ ਹੈ, ਇੰਨਾ ਵੱਡਾ ਅਸੀਂ ਅੰਦੋਲਨ ਜਿਹੜਾ ਉਹ ਲੜਿਆ ਤੇ ਅਸੀਂ ਉੱਥੋਂ ਜਿੱਤ ਕੇ ਇੱਕ ਤਰ੍ਹਾਂ ਵਾਪਸ ਆਏ ਹਾਂ ਤੇ ਹੁਣ ਆਮ ਆਦਮੀ ਪਾਰਟੀ ਨੂੰ ਸਾਡੇ ਮਗਰ ਲੱਗਣਾ ਚਾਹੀਦਾ, ਨਾ ਕਿ ਅਸੀਂ ਉਹਨਾਂ ਦੇ ਮਗਰ ਲੱਗਾਂਗੇ ਸਾਡੀ ਗੱਲ ਮੰਨਣ। ਸੋ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਕਈ ਗੱਲਾਂ ਹੋਈਆਂ ਜਿਸ ਕਰਕੇ ਇਹ ਗੱਲ ਜਿਹੜੀ ਹੈ ਅਧੂਰੀ ਰਹਿ ਗਈ। ਜੀ ਰੰਧਾਵਾ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਚਰਨਜੀਤ ਸਿੰਘ ਚੰਨੀ ਨੇ ਇੱਕ ਦਿਨ ਇਹ ਗੱਲ ਕਹੀ ਕਿ ਕੇਜਰੀਵਾਲ ਦੀ ਕਿਆ ਗੱਲ ਕਰਦੇ ਹੋ, ਉਹਨਾਂ ਦੀ ਭਾਸ਼ਾ 'ਚ ਅੱਜ ਕੱਲ੍ਹ ਜਿਵੇਂ ਦਾ ਲੋਕ ਗੱਲ ਕਰਦੇ ਆ। ਉਹ ਕਹਿੰਦੇ ਦਿੱਲੀ ਦਾ ਪੈਸਾ ਪੰਜਾਬ ਦੀਆਂ ਅਖਬਾਰਾਂ 'ਚ ਇਸ਼ਤਿਹਾਰ ਦੇ ਰੂਪ 'ਚ ਲੱਗਣ ਡਿਆ, ਜਦੋਂ ਕੇਜਰੀਵਾਲ ਸਾਹਿਬ ਇੱਥੇ ਬਣ ਗਏ ਤਾਂ ਇੱਥੋਂ ਦਾ ਪੈਸਾ ਫਿਰ ਜਿੱਥੇ ਜਿੱਥੇ ਇਲੈਕਸ਼ਨ ਹੋਇਆ ਕਰੂ, ਪੰਜਾਬ ਦੀ ਸਰਕਾਰ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਉੱਥੋਂ ਦੀਆਂ ਅਖਬਾਰਾਂ ਤੇ ਚੈਨਲਾਂ ਦੇ ਵਿੱਚ ਇਸ਼ਤਿਹਾਰ ਲਈ ਜਾਇਆ ਕਰੂਗਾ। ਦੂਜੀ ਗੱਲ ਉਹ ਕਹਿੰਦੇ ਜੀ ਇਸ ਵਾਰੀ ਇਸ ਕੀ ਵਾਰ ਕੇਜਰੀਵਾਲ ਸਰਕਾਰ ਜਾਂ ਇਸ ਤਰ੍ਹਾਂ ਦੇ ਜਿਹੜੇ ਸਲੋਗਨ ਆ, ਉਹ ਇਹ ਦਾਅਵਾ ਤਾਂ ਕਰ ਰਹੇ ਆ ਕਿ ਕੇਜਰੀਵਾਲ ਸਾਹਿਬ ਹੀ ਮੁੱਖ ਮੰਤਰੀ ਬਣਨਾ ਚਾਹੁੰਦੇ ਆ। ਸੋ ਹਰੇਕ ਪਾਰਟੀ ਆਪਣੇ ਤਰੀਕੇ ਨਾਲ ਇਸ ਗੱਲ ਨੂੰ ਵਧਾ ਰਹੀ ਆ। ਇੱਕ ਗੱਲ ਤਾਂ ਮੰਨਣੀ ਪਊਗੀ, ਜੇ ਕੇਜਰੀਵਾਲ ਨੂੰ ਟਾਰਗੇਟ ਤੇ ਲਿਆ ਜਾ ਰਿਹਾ, ਇਹਦਾ ਮਤਲਬ ਉਹਦੀ ਗੱਲ ਤਾਂ ਕੋਈ ਪੰਜਾਬ 'ਚ ਤੋਰ ਹੀ ਰਹੀ ਆ। ਇਹਦਾ ਮਤਲਬ ਸਰਵੇ ਵਗੈਰਾ ਕੁਛ ਦੱਸ ਤਾਂ ਰਹੇ ਨੇ ਕਿ ਏਡੀ ਮਾੜੀ ਸਥਿਤੀ 'ਚ ਆਮ ਆਦਮੀ ਪਾਰਟੀ ਨਹੀਂ ਗਈ, ਲੇਕਿਨ ਮਾਝੇ ਔਰ ਦੁਆਬੇ 'ਚ ਸਥਿਤੀ ਕਾਫੀ ਖਰਾਬ। ਮੈਂ ਇੱਕ ਸਵਾਲ ਕਰਕੇ ਗੱਲ ਨੂੰ ਵਿਰਾਮ ਦੇਣਾ ਚਾਹੂੰਗਾ, ਜਾਂ ਲਾਸਟ ਅਸੀਂ ਡਿਬੇਟਸ ਵਾਲੀ ਗੱਲ ਤੇ ਜਾਵਾਂਗੇ। ਚੋਣ ਔਰ ਕੋਰੋਨਾ ਦੀ ਤੁਸੀਂ ਗੱਲ ਕਰਨੀ ਸੀ ਕਿ ਕਿਸ ਤਰ੍ਹਾਂ ਦੇ ਅੰਕੜੇ ਸਾਡੇ ਚੋਣ ਕਮਿਸ਼ਨ ਨੇ ਜਿਹੜੇ ਦਿੱਤੇ ਆ। ਇੱਕ ਗੱਲ ਬਹੁਤ ਅਹਿਮ ਆ, ਰਾਜੇਵਾਲ ਸਾਹਿਬ ਜੇ ਕਿਤੇ ਠੰਡੇ ਮਤੇ ਨਾਲ ਠੰਡੇ ਮਨ ਨਾਲ ਧਿਆਨ ਦੇਣ ਤਾਂ ਪੰਜਾਬ ਦੇ ਵਿਕਾਸ ਵਿੱਚ ਸਾਨੂੰ ਬਹੁਤ ਸੰਜੀਦਗੀ ਦੀ ਲੋੜ ਆ। ਜੇਕਰ ਮੈਂ ਇੱਕ ਨਿੱਜੀ ਇੰਸੀਡੈਂਟ ਸਾਂਝਾ ਕਰਾਂ, ਜੇ ਰਾਜੇਵਾਲ ਸਾਹਿਬ ਸੁਣਦੇ ਹੋਣ, ਕਿ ਮੇਰੇ ਛੋਟੇ ਭਾਈ ਦੀ ਸ਼ਰੀਕੇ ਹਯਾਤ ਨੂੰ ਬ੍ਰੇਨ ਟਿਊਮਰ ਸੀ ਔਰ ਏਮਸ ਦੇ ਵਿੱਚ ਜਾਣਾ ਸੀਗਾ। ਉਹਨਾਂ ਦਿਨਾਂ 'ਚ ਧੁੰਦ ਬਹੁਤ ਪਈ, ਪਿਛਲੇ ਮਹੀਨੇ ਆਈ ਥਿੰਕ 20, 16 ਤੋਂ 20 ਦੇ ਆਸ ਪਾਸ ਦੀ ਗੱਲ ਆ। ਧੁੰਦ ਇੰਨੀ ਜ਼ਿਆਦਾ ਸੀ, ਫਲਾਈਟਸ ਸਾਰੀਆਂ ਉਹ ਦਿੱਲੀ 'ਚ ਫਸ ਕੇ ਰੱਦ ਹੋਈ ਜਾਣ ਔਰ ਇੱਧਰ ਟ੍ਰੇਨਸ ਜਿਹੜੀਆਂ ਨੇ ਉਹ ਰੋਕ ਲੀਆਂ ਗਈਆਂ, ਬੱਸਾਂ ਵੀ ਜਿਹੜੀਆਂ ਬਹੁਤ ਸਹਿਜੇ। ਇਹ 3, 4, 5 ਦਿਨ, 10 ਦਿਨ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਇਹ ਤਾਂ ਉਹ ਇੰਸੀਡੈਂਟ ਆ ਜਿਹੜਾ ਕੋਈ ਝੇਲਦਾ ਤੇ ਉਹਨੂੰ ਪਤਾ ਲੱਗਦਾ। ਆਮ ਦਿਨਾਂ ਦੇ ਵਿੱਚ ਪੰਜਾਬ ਨੂੰ ਲੈ ਕੇ ਅੰਦੋਲਨ ਠੀਕ ਆ ਆਪਣੀ ਜਗ੍ਹਾ, ਰੇਲਾਂ ਰੋਕਣ ਤੋਂ ਲੈ ਕੇ ਬਿਨਾਂ ਮਤਲਬ ਕੋਈ ਸੜਕ ਜਾਂ ਤੁਸੀਂ ਇੱਕ ਸੰਗਠਿਤ ਤਰੀਕੇ ਨਾਲ ਕੋਈ ਕਾਲ ਦਿਓ, ਪੰਜਾਬ ਦੇ ਲੋਕ ਆਪ ਮੁਹਾਰੇ ਤੁਹਾਡੇ ਨਾਲ ਖੜੇ ਆ। ਇਹ ਵੇਖਣਾ ਬੜਾ ਜ਼ਰੂਰੀ ਹੋਊਗਾ ਕਿ ਇੰਡਸਟਰੀ ਤੋਂ ਬਿਨਾਂ ਬਚ ਨਹੀਂ ਸਕਾਂਗੇ। ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦੇਣਾ ਕਿ ਪ੍ਰਾਈਵੇਟ ਸੈਕਟਰ ਸਾਰਾ ਹੀ ਮਾੜਾ ਹੈ, ਇਸੇ ਰੱਸੇ ਬੰਨ੍ਹ ਦੇਣਾ ਕਿ ਅਸੀਂ ਤੇ ਚੱਲਣ ਹੀ ਨਹੀਂ ਦੇਣਾ, ਮੈਨੂੰ ਨਹੀਂ ਲੱਗਦਾ ਕਿ ਵਿਕਾਸ ਦਾ ਪਹੀਆ ਹੁਣ ਸਰਕਾਰਾਂ ਦੇ ਪੈਸੇ ਨਾਲ ਚੱਲਣਾ ਹੈ। ਹੁਣ ਬਹੁਤ ਕੁਝ ਐਸਾ ਹੈ, ਖੁੱਲੀ ਮੰਡੀ ਜੇ ਹੈਗੀ ਹੈ ਤਾਂ ਪੰਜਾਬ ਉੱਤੋਂ ਵੱਖ ਹੋ ਕੇ ਜੀ ਨਹੀਂ ਸਕੂਗਾ। ਜੇ ਸਾਡੀ ਇੰਡਸਟਰੀ ਇੱਥੋਂ ਬੂਹੇ ਬੰਦ ਕਰਕੇ ਗਵਾਂਢੀ ਸੂਬਿਆਂ ਚਲੇ ਗਈ ਹੈ ਤੇ ਉਹ ਕੇਂਦਰ ਦੀਆਂ ਮਾੜੀਆਂ ਨੀਤੀਆਂ ਕਰਕੇ ਗਈ ਆ। ਤੁਸੀਂ ਕੇਂਦਰ ਨਾਲ ਟਕਰਾਅ ਦੇ ਵਿੱਚੋਂ ਇਹ ਚੀਜ਼ਾਂ ਕਢਾ ਨਹੀਂ ਸਕਦੇ। ਟਕਰਾਅ ਦੇ ਵਿੱਚ ਇੱਕ ਵਾਰੀ ਕਾਨੂੰਨ ਤਾਂ ਤੁਸੀਂ ਕਰਾ ਲਏ, ਲੇਕਿਨ ਲਗਾਤਾਰ ਤੁਸੀਂ ਸਾਲਾਂ ਦੇ ਸਾਲ ਬਾਰਡਰਸ ਤੇ ਨਹੀਂ ਬਹਿ ਸਕਦੇ। ਤੁਹਾਨੂੰ ਨੈਗੋਸੀਏਸ਼ਨ 'ਚ ਵੀ ਆਉਣਾ ਪਊਗਾ, ਤੁਹਾਨੂੰ ਗੱਲਬਾਤ ਦੀ ਟੇਬਲ ਤੇ ਤਰਕ ਨਾਲ ਵੀ ਗੱਲ ਕਰਨੀ ਪਊਗੀ। ਰਾਜੇਵਾਲ ਬੜੇ ਸਿਆਣੇ ਗੱਲ ਕਰਦੇ ਆ ਤੇ ਗੱਲ ਬਹੁਤ ਚੰਗੀ ਲੱਗਦੀ ਆ, ਪਰ ਕੀ ਉਹਨਾਂ ਦਾ ਕੰਟਰੋਲ ਹੈਗਾ? ਕੀ ਉਹਨਾਂ ਨੂੰ ਪਤਾ ਹੈ ਕਿ ਅਸੀਂ ਜਿਸ ਦਿਸ਼ਾ 'ਚ ਵੱਧ ਰਹੇ ਹੁੰਦੇ ਆ ਉੱਥੇ ਡਿਸਿਪਲਿਨ ਦੀ ਵੀ ਲੋੜ ਹੁੰਦੀ ਹੈ? ਪੰਜਾਬ ਦੇ ਲੋਕ ਕਿੰਨੀ ਦੇਰ ਸਾਥ ਦੇਣਗੇ? ਆਪ ਉਧਰੇਪਣ ਨੇ ਸਾਡੇ ਬਹੁਤ ਨੁਕਸਾਨ ਕਰਾਇਆ। ਸੋ ਮੈਨੂੰ ਇੰਜ ਲੱਗਦਾ ਹੈ ਕਿ ਇੱਥੇ ਜ਼ਿੰਮੇਵਾਰੀ ਤੋਂ ਕੰਮ ਲੈਣ ਦੀ ਵੀ ਲੋੜ ਆ। ਮੈਂ ਆਖਰੀ ਗੱਲ ਤੁਹਾਡੇ ਤੋਂ ਇਹ ਜਾਣ ਕੇ ਮਾਫੀ ਮੰਗ ਲਊਂਗਾ ਦੋਸਤਾਂ ਤੋਂ, ਕਿ ਜਿਹੜੇ ਅੰਕੜੇ ਕੋਰੋਨਾ ਨਾਲ ਸੰਬੰਧਿਤ, ਟੀਕਾਕਰਨ ਨਾਲ ਸੰਬੰਧਿਤ ਦਿੱਤੇ ਆ, ਵੈਕਸੀਨੇਸ਼ਨ ਨਾਲ ਸੰਬੰਧਿਤ ਚੋਣ ਕਮਿਸ਼ਨ ਨੇ ਦਿੱਤੇ ਆ, ਉਹਨਾਂ ਤੇ ਝਾਤ ਪਵਾ ਦਿਓ। ਆ ਜਿਹੜੀ ਸਰਕਾਰ ਬੜੀ ਤੇਜ਼ੀ ਨਾਲ ਕੰਮ ਕਰਦੀ ਸੀ, ਸਾਡੇ ਹੈਲਥ ਮਿਨਿਸਟਰ ਜਾਂ ਬਾਕੀ ਕਿੱਥੇ ਰਹਿ ਗਏ? ਸਾਡੀ ਵੈਕਸੀਨੇਸ਼ਨ ਦੂਜਿਆਂ ਦੇ ਮੁਕਾਬਲੇ ਬਹੁਤ ਥੱਲੇ, ਇੱਕ ਪਹਿਲੂ। ਦੂਜਾ, ਸਾਡੇ ਕੈਂਡੀਡੇਟਸ ਜਿਨ੍ਹਾਂ ਤੇ ਹੁਣ 15 ਤੱਕ ਪਾਬੰਦੀਆਂ, ਮੈਨੂੰ ਨਹੀਂ ਲੱਗਦਾ ਇਹ ਪਾਬੰਦੀਆਂ ਰੁਕਣੀਆਂ ਨੇ। ਹੁਣ ਇਹ ਲਹਿਰ ਨੇ ਅੱਗੇ ਵਧਣਾ ਹੈ, ਹਰ ਦਿਨ ਕੇਸ ਵਧ ਰਹੇ ਆ ਔਰ ਕਿਹਾ ਜਾ ਰਿਹਾ ਕਿ 10 ਲੱਖ ਤੱਕ ਵੀ ਦੇਸ਼ ਵਿੱਚ ਇੱਕ ਦਿਨ 'ਚ ਕੇਸ ਆ ਸਕਦੇ ਆ। ਸੋ ਮੈਨੂੰ ਲੱਗਦਾ ਇਹ ਇਲੈਕਸ਼ਨ ਤਾਂ ਲੰਘਣੀ ਸੁੱਕੀ। ਜਿਹੜੇ ਰੈਲੀਆਂ ਰੂਲੀਆਂ ਦੇ ਸ਼ੌਕੀਨ ਆ ਦਾਰੂ ਪੱਤੇ ਦੇ, ਉਹਨਾਂ ਨੂੰ ਥੋੜਾ ਜਿਹਾ ਠੰਡ ਰੱਖ ਲੈਣੀ ਚਾਹੀਦੀ ਹੈ, ਜਾਂ ਕਈ ਵਾਰੀ ਕਹਿੰਦੇ ਅੱਜ ਕੱਲ੍ਹ ਹੋਮ ਡਿਲੀਵਰੀ ਵੀ ਹੋ ਜਾਂਦੀ ਹੁੰਦੀ ਹੈ, ਮੈਨੂੰ ਨਹੀਂ ਪਤਾ ਕੀ ਹੋਣ ਵਾਲਾ। ਪਰ ਐਤਕੀ ਰੌਣਕ ਮੇਲੇ ਘੱਟ ਲੱਗਣ ਦੀ ਉਮੀਦ ਆ। ਵੈਸੇ ਪਿੰਡਾਂ 'ਚ ਨਹੀਂ ਕੋਈ ਮੰਨਦਾ ਹੁੰਦਾ, ਲੱਗਦੇ ਰਹਿੰਦੇ ਆ, ਪਰ ਨਾ ਮੰਨਿਓ, ਪਰ ਸਿਹਤ ਦਾ ਧਿਆਨ ਜ਼ਰੂਰ ਰੱਖਿਓ। ਹੁਣ ਟਿੱਪਣੀ ਜਿਹੜੀ ਮੈਂ ਬੇਨਤੀ ਕੀਤੀ। ਜੀ ਰੰਧਾਵਾ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਦੋਂ ਕੱਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਚੋਣਾਂ ਦਾ ਐਲਾਨ ਕਰ ਰਿਹਾ ਸੀ ਤੇ ਸਾਰਾ ਕੁਝ ਇਸ ਤੀਜੀ ਲਹਿਰ ਨੂੰ ਦੇਖ ਕੇ, ਜਿਹੜੀ ਥਰਡ ਵੇਵ ਆਈ ਆ ਕੋਵਿਡ-19 ਵਾਇਰਸ ਦੀ, ਤੇ ਵਿੱਚ ਜਿਹਦੇ ਵਿੱਚ ਜਿਹੜਾ ਓਮੀਕਰੋਨ ਵੇਰੀਐਂਟ ਆ ਉਸ ਨੂੰ ਧਿਆਨ ਦੇ ਵਿੱਚ, ਜਿਸ ਤਰ੍ਹਾਂ ਤੇਜ਼ੀ ਨਾਲ ਉਹਦਾ ਫੈਲਾਅ ਹੋ ਰਿਹਾ ਉਸ ਨੂੰ ਧਿਆਨ 'ਚ ਰੱਖ ਕੇ ਕੀਤਾ ਜਾ ਰਿਹਾ।
ਦੇਖੋ ਤੁਸੀਂ, ਇੱਕ ਤਾਂ ਉਹਨਾਂ ਨੇ ਹਰ ਪੋਲਿੰਗ ਸਟੇਸ਼ਨ ਤੇ ਪਹਿਲਾਂ 1500 ਹੁੰਦੇ ਸੀ ਵਿਅਕਤੀ, ਉਹਨਾਂ ਨੂੰ 1250 ਤੱਕ ਲੈ ਆਂਦਾ ਤਾਂ ਕਿ ਗਿਣਤੀ ਜਿਹੜੀ ਆ ਉਹ ਘੱਟ ਹੋ ਸਕੇ। ਇੱਕ ਉਹਨਾਂ ਨੇ ਪੋਲਿੰਗ ਸਟੇਸ਼ਨ ਵਧਾ ਦਿੱਤੇ, ਤੁਸੀਂ ਦੇਖੋ 16% ਵਾਧਾ ਉਹਨਾਂ ਚ ਕੀਤਾ, 33,330 ਵਧਾਏ ਆ, ਹੁਣ ਲਗਭਗ 2,15,338 ਦੇ ਕਰੀਬ ਉਹ ਚਲੇ ਗਏ ਆ। ਇੱਕ ਤਾਂ ਇਹ ਆ। ਦੂਸਰੀ ਗੱਲ ਜਿਹੜੀ ਉਹਨਾਂ ਨੇ ਕਹੀ ਆ ਕਿ ਅਸੀਂ ਇਹਦੇ ਚ ਵੈਕਸੀਨੇਸ਼ਨ ਦਾ ਵੀ ਧਿਆਨ ਰੱਖਿਆ ਕਿ ਕਿੰਨੀ ਕੁ ਹੋਈ ਆ, ਔਰ ਮੈਨੂੰ ਦੱਸ ਕੇ ਬੜੀ ਕਈ ਵਾਰੀ ਥੋੜਾ ਦੁੱਖ ਵੀ ਲੱਗਦਾ ਕਿ ਪੰਜਾਬ ਵੈਕਸੀਨੇਸ਼ਨ ਦੇ ਮਾਮਲੇ ਵਿੱਚ ਬਹੁਤ ਪਿੱਛੇ ਆ। ਜੇ ਮੈਂ ਇਹਦਾ ਜਿਹੜਾ ਕੰਪੈਰੀਜ਼ਨ ਆ ਜਾਂ ਇਹਦਾ ਇੱਕ ਮੁਕਾਬਲਾ ਉੱਤਰਾਖੰਡ ਜਾਂ ਯੂਪੀ ਨਾਲ ਕਰਾਂ, ਅਸੀਂ ਉਸ 'ਚ ਵੀ ਪਿਛੜਦੇ ਹਾਂ। ਤੁਸੀਂ ਦੇਖੋ ਉੱਤਰਾਖੰਡ, ਉੱਤਰਾਖੰਡ ਦੇ ਵਿੱਚ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਜਿਹੜੀ ਪਹਿਲੀ ਡੋਜ਼ ਆ ਉਹ 99.6% ਲੋਕਾਂ ਨੂੰ ਲੱਗ ਚੁੱਕੀ ਆ, ਤੇ ਜਿਹੜੀ ਦੂਸਰੀ ਜਿਹੜੀ ਡੋਜ਼ ਆ ਉਹ ਲਗਭਗ ਤੁਸੀਂ ਦੇਖੋ 83% ਲੋਕਾਂ ਨੂੰ ਲੱਗ ਚੁੱਕੀ ਹੈ, ਬਹੁਤ ਅੱਗੇ ਆ। ਯੂਪੀ ਦੇ ਵਿੱਚ ਆ, ਯੂਪੀ ਦੇ ਵਿੱਚ 90% ਲੋਕਾਂ ਨੂੰ ਪਹਿਲੀ ਡੋਜ਼ ਲੱਗ ਚੁੱਕੀ ਆ, ਲੇਕਿਨ ਦੂਸਰੀ ਡੋਜ਼ ਦੇ ਵਿੱਚ ਉਹ ਸਿਰਫ 52% ਆ, ਉਹ ਚ ਕਿਤੇ ਉਹ ਮਾਰ ਖਾ ਰਹੇ ਆ। ਲੇਕਿਨ ਪੰਜਾਬ, ਪੰਜਾਬ ਨੂੰ ਪਹਿਲੀ ਜਿਹੜੀ ਡੋਜ਼ ਆ ਉਹ ਲਗਭਗ 82% ਲੋਕਾਂ ਨੂੰ ਲੱਗੀ ਆ, ਉਹ ਠੀਕ ਆ, ਲੇਕਿਨ ਜਦੋਂ ਤੁਸੀਂ ਦੂਸਰੀ ਡੋਜ਼ ਤੇ ਆਉਂਦੇ ਹੋ ਉਹ 46% ਆ। ਸੋ ਮੈਨੂੰ ਲੱਗਦਾ ਟੀਕਾਕਰਨ ਦੇ ਵਿੱਚ, ਔਰ ਸਾਡੇ ਤੋਂ ਸਿਰਫ ਇੱਕ ਹੀ ਉਹ ਰਾਜ ਆ ਜਿਹਨੇ ਚੋਣਾਂ 'ਚ ਜਾਣਾ ਉਹ ਪਿਛੜਦਾ, ਉਹ ਹੈ ਮਣੀਪੁਰ, ਜਿੱਥੇ ਸਿਰਫ 52 ਤੇ 43% ਆ, ਸਿਰਫ ਉਹੀ ਪਿਛੜਦਾ, ਛੋਟਾ ਰਾਜ ਆ। ਖੈਰ, ਲੇਕਿਨ ਇਸ ਗੱਲ ਦਾ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ। ਇੱਕ ਜਿਹੜੀ ਚੀਜ਼ ਮੈਨੂੰ ਹੋਰ ਲੱਗੀ ਕਿ ਇਸ ਵਾਰੀ ਇਲੈਕਸ਼ਨ ਕਮਿਸ਼ਨ 1620 ਇਸ ਤਰ੍ਹਾਂ ਦੇ ਪੋਲਿੰਗ ਸਟੇਸ਼ਨ ਉਹ ਬਣਾ ਰਿਹਾ ਜਿੱਥੇ ਸਿਰਫ ਔਰਤਾਂ ਔਰਤਾਂ ਹੀ ਉੱਥੇ ਦੀਆਂ ਪ੍ਰੈਜ਼ਾਈਡਿੰਗ ਆਫੀਸਰਸ ਹੋਣਗੀਆਂ, ਔਰਤਾਂ ਹੀ ਵੋਟਾਂ ਪਾਉਣਗੀਆਂ ਤੇ ਔਰਤਾਂ ਹੀ ਉੱਥੇ ਜਾਣਗੀਆਂ। ਇਹ ਇੱਕ ਬੜੀ ਨਵੇਕਲੀ ਚੀਜ਼ ਆ। ਹਾਲਾਂਕਿ ਇਸ ਟਾਈਮ ਜਿਹੜੀ ਔਰਤਾਂ ਦੀ ਗਿਣਤੀ ਆ ਵੋਟਾਂ 'ਚ, ਟੋਟਲ 18 ਕਰੋੜ ਤੋਂ ਵੱਧ ਵੋਟਰ ਦਾ, ਲੇਕਿਨ ਔਰਤਾਂ ਦੀ ਗਿਣਤੀ 8 ਕਰੋੜ ਕੁਛ ਹੈਗੀ ਆ, ਸੋ ਘੱਟ ਆ, ਲੇਕਿਨ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਦੇਖਾਂਗੇ। ਸੋ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੰਧਾਵਾ ਜੀ ਰੱਖਿਆ ਜਾ ਰਿਹਾ, ਇਸੇ ਕਰਕੇ ਤੁਸੀਂ ਦੇਖੋ 15 ਤੱਕ ਸਸਪੈਂਡ ਤਾਂ ਕਰ ਦਿੱਤੀਆਂ ਉਹਨਾਂ ਨੇ। ਔਰ ਤੁਹਾਡੀ ਗੱਲ ਬਿਲਕੁਲ ਠੀਕ ਹੈ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ 15 ਤੋਂ ਬਾਅਦ ਵੀ ਇਹਨਾਂ ਰੈਲੀਆਂ ਨੂੰ ਕਰਨਾ, ਕਿਉਂਕਿ ਇੰਨੀ ਦੇਰ ਤੱਕ ਇਸ ਦਾ ਫੈਲਾਅ ਜਿਹੜਾ ਭੰਮਾਰਾ ਹੋ ਰਿਹਾ ਇਹ ਇੰਨੀ ਜਲਦੀ ਜਾਣਾ ਨਹੀਂ ਆ, ਇਸ ਨੂੰ ਕੁਝ ਵਕਤ ਲੱਗਣਾ। ਸੋ ਮੈਨੂੰ ਲੱਗਦਾ, ਔਰ ਦੂਸਰੇ ਪਾਸੇ ਜਿਹੜੀ ਤੁਸੀਂ ਕਮਾਲ ਦੀ ਉਹ ਗੱਲ ਕਹੀ ਆ ਕਿ ਸ਼ਾਇਦ ਗਾਹੇ ਵਗਾਹੇ ਜਾਂ ਅਸੀਂ ਅਣਜਾਣੇ 'ਚ ਜਾਂ ਜਿਸ ਤਰ੍ਹਾਂ ਅੰਗਰੇਜ਼ੀ 'ਚ ਕਹਿ ਲੈਂਦੇ ਆ ਬਲੈਸਿੰਗ ਇਨ ਡਿਸਗਾਈਜ਼ ਆ, ਕਿ ਸ਼ਾਇਦ ਅਸੀਂ ਟੀਵੀ ਡਿਬੇਟ ਤੇ ਆ ਜਾਈਏ। ਔਰ ਮੈਨੂੰ ਲੱਗਦਾ ਕਿ ਬਹੁਤ ਦੇਰ ਤੋਂ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਸਾਡੇ ਇੰਟਲੈਕਚੁਅਲ ਕਹਿ ਵੀ ਰਹੇ ਸੀ ਕਿ ਬਜਾਏ ਕਿ ਰੈਲੀਆਂ ਕਰਨ ਤੋਂ ਜਿੱਥੇ ਸਾਨੂੰ ਇਹ ਵੀ ਪਤਾ ਕਿ ਕਿਸ ਤਰ੍ਹਾਂ ਲੋਕੀ ਉੱਥੇ ਲੈ ਕੇ ਜਾਏ ਜਾਂਦੇ ਆ, ਕਿਸ ਤਰ੍ਹਾਂ ਪੈਸੇ ਦਾ ਲਾਲਚ ਦੇ ਕੇ ਹੋਰ ਤਮਾਮ ਤਰ੍ਹਾਂ ਦੇ ਲਾਲਚ ਉਹਨਾਂ ਨੂੰ ਦਿੱਤੇ ਜਾਂਦੇ ਆ। ਸੋ ਜੇ ਟੀਵੀ ਡਿਬੇਟਸ ਤੇ ਆ ਕੇ ਸੰਜੀਦਾ ਡਿਬੇਟਸ ਹੋਣਗੀਆਂ, ਜਿਹੜੇ ਮੁੱਖ ਮੰਤਰੀ ਦੇ ਚਿਹਰੇ ਆ ਜਾਂ ਹੋਰ ਕੈਂਡੀਡੇਟਸ ਆ, ਜਦੋਂ ਆ ਕੇ ਸਿੱਧੇ ਦੇਖੋ ਇੱਕ ਦੂਸਰੇ ਤੇ ਦੋਸ਼ ਲਾਉਣੇ ਜਾਂ ਕੁਝ ਵੀ ਕਹਿ ਦੇਣਾ ਇਹ ਬੜਾ ਸੌਖਾ ਹੁੰਦਾ, ਲੇਕਿਨ ਜਦੋਂ ਆਹਮਣੇ ਸਾਹਮਣੇ ਟਾਈਮ ਦੇ ਕੇ ਇੱਕ ਡਿਸਿਪਲਿਨ ਢੰਗ ਦੇ ਨਾਲ ਜਦੋਂ ਡਿਬੇਟਸ ਹੋਣਗੀਆਂ ਤਾਂ ਲੋਕਾਂ ਨੂੰ ਪਤਾ ਲੱਗੂਗਾ ਕੌਣ ਕਿੱਥੇ ਖੜਾ ਤੇ ਕੌਣ ਕਿੰਨੇ ਪਾਣੀ 'ਚ ਆ। ਇਸ ਨਾਲ ਲੋਕਾਂ ਨੂੰ ਆਪਣੀ ਰਾਏ ਬਣਾਉਣ ਦੇ ਵਿੱਚ, ਆਪਣਾ ਮਨ ਬਣਾਉਣ ਦੇ ਵਿੱਚ ਬਹੁਤ ਸਹਾਇਤਾ ਮਿਲੇਗੀ। ਜੀ ਰੰਧਾਵਾ ਜੀ, ਤੁਸੀਂ ਠੀਕ ਫਰਮਾਇਆ ਕਿ ਔਰਤਾਂ ਲਈ ਇੱਕ ਨਿਵੇਕਲੀ ਪਹਿਲ ਆ, ਪਰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਰੈਜ਼ਰਵੇਸ਼ਨ ਦੀ ਜ਼ਰੂਰਤ ਨਹੀਂ। ਸਾਨੂੰ ਹੁਣ ਅੱਗੇ ਵਧਣਾ ਚਾਹੀਦਾ ਹੈ, ਸਾਨੂੰ ਆਪਣੀ ਸੋਚ ਸਪਸ਼ਟ ਕਰ ਲੈਣੀ ਚਾਹੀਦੀ ਆ। ਸਾਡੇ ਮਨਾਂ ਦੇ ਵਿੱਚ ਜਿਹੜੀ ਲਿੰਗ ਪ੍ਰਤੀ ਭਾਵਨਾ ਹੈ ਉਹਨੂੰ ਹੁਣ ਪਾਸੇ ਰੱਖ ਕੇ ਬਰਾਬਰ ਜੇ ਦੀ ਗੱਲ ਤੋਰਨੀ ਚਾਹੀਦੀ ਆ। ਹੁਣ ਤਾਂ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਇਸ ਖੇਤਰ ਦੇ ਵਿੱਚ ਸਟੂਡੈਂਟ ਲਾਈਫ ਤੋਂ ਕੁੜੀਆਂ ਨੂੰ ਲਿਆਈਏ, ਔਰਤਾਂ ਨੂੰ ਲਿਆਈਏ। ਇਹਦੇ ਲਈ ਤੁਹਾਨੂੰ ਐਫਰਟਸ ਤਾਂ ਲਾਉਣੇ ਪੈਣਗੇ। ਰੈਜ਼ਰਵੇਸ਼ਨ ਤਾਂ ਫਿਰ ਉਹੀ ਫਾਇਦਾ ਚੱਕਦੇ ਆ। ਖੈਰ, ਪੋਲਿੰਗ ਬੂਥਾਂ ਦੇ ਉੱਤੇ ਔਰਤਾਂ ਵੱਖਰੀਆਂ ਜਾਣਗੀਆਂ, ਬੰਦੇ ਵੱਖਰੇ ਜਾਣਗੇ, ਇਹ ਹੋਰ ਇੱਕ ਟਫ ਸਥਿਤੀ ਹੋ ਜਾਂਦੀ ਹੈ, ਕਿਉਂਕਿ ਪਰਿਵਾਰ ਚੋਂ ਕਈ ਵਾਰੀ ਇੱਕੋ ਹੀ ਗੱਡੀ 'ਚ ਬਹਿ ਕੇ ਸਾਰੇ ਜੀ ਚਲੇ ਜਾਂਦੇ ਆ। ਪਹਿਲਾਂ ਇੱਕ ਜਗ੍ਹਾ ਪਾਉਣਗੇ ਫਿਰ ਦੂਜੀ ਜਗ੍ਹਾ ਪਾਉਣਗੇ, ਚਲੋ ਇਹਨੂੰ ਵੀ ਛੱਡ ਦਿੰਦੇ ਹਾਂ। ਪਰ ਵੱਡਾ ਸਵਾਲ ਇਹ ਆ ਕਿ ਇਸ ਵੇਲੇ ਪੰਜਾਬ ਦੇ ਰਾਜਨੀਤਿਕ ਮਾਹੌਲ ਦੇ ਵਿੱਚ ਇੱਕਦਮ ਸੁੰਨ ਛਾ ਗਈ। ਜਿਹੜਾ ਰੌਲਾ ਪੈਣਾ ਚਾਹੀਦਾ ਸੀ, ਢੋਲ ਢਮੱਗਾ ਹੋਣਾ ਚਾਹੀਦਾ ਸੀ, ਕੱਲ ਦਾ ਅਜੇ ਕਿਸੇ ਦਾ ਦੰਦ ਤੋਂ ਦੰਦ ਨਹੀਂ ਉੱਠਣ ਡਿਆ ਵੀ ਹੁਣ ਪੈਣਾ ਕਿਹੜੇ ਲਈ ਆ। ਚੰਨੀ ਸਾਹਿਬ ਕਹਿੰਦੇ ਕੱਲ ਤੱਕ ਮੈਂ ਪੰਜਾਬ ਦੇ ਲੋਕਾਂ ਲਈ ਸਮਰਪਿਤ ਸੀ, ਅੱਜ ਤੋਂ ਹੁਣ ਚੋਣਾਂ ਬਾਰੇ ਸੋਚਦੇ ਆ। ਸੋ ਇਹ ਸੋਚਾਂ ਅੱਗੇ ਵਧਣਗੀਆਂ। ਪੰਜਾਬ ਇੱਕ ਬਿਹਤਰ ਫੈਸਲਾ ਕਰੇ, ਲੋਕ ਉਮੀਦ ਕਰਦੇ ਆ। ਬੀਜੇਪੀ ਆਪਣੇ ਆਪ ਨੂੰ ਇੱਥੇ ਹੁਣ ਕਿਵੇਂ ਸਥਾਪਿਤ ਕਰੂਗੀ, ਜਦੋਂ ਕਿ ਉਹਨੂੰ ਇੱਕ ਵੱਡੀ ਮੁਸ਼ਕਲ ਤੋਂ ਵਿੱਚੋਂ ਨਿਕਲਣਾ ਪਿਆ ਹੈ। ਔਰ ਅਕਾਲੀ ਦਲ ਆਪਣੇ ਆਪ ਨੂੰ ਕਿਵੇਂ ਇਕੱਠਾ ਕਰਦਾ ਵੀ ਦੇਖਣਾ ਹੋਊਗਾ, ਤੇ ਕਾਂਗਰਸ ਧੜਿਆਂ ਚ ਵੰਡੀ, ਬਹੁਤ ਸਾਰੇ ਲੀਡਰਾਂ ਦੇ ਵੱਖੋ ਵੱਖ ਵਿਚਾਰਧਾਰਾ ਨੂੰ
ਨੂੰ ਧਿਆਨ 'ਚ ਰੱਖਦੇ ਹਾਂ, ਇਹ ਕਿਵੇਂ ਇਕਮੁੱਠ ਹੋ ਕੇ ਅੱਗੇ ਵੱਧਦੀ ਆ, ਦਿਲਚਸਪ ਹੋਊਗਾ, ਤੇ ਬਦਲਾਅ ਲਈ ਲੜਦੇ ਲੋਕ ਆਪਸ ਵਿੱਚ ਕਿਵੇਂ ਲੜਦੇ ਆ, ਇਹ ਵੀ ਤਰੀਕਾਕਾਰ ਸਮਝਣਾ ਪਊਗਾ। ਬਹੁਤ ਮਿਹਰਬਾਨੀ। ਬਹੁਤ ਬਹੁਤ ਧੰਨਵਾਦ ਤੁਹਾਡਾ ਰੰਧਾਵਾ ਜੀ।